चढ़िए होए
हाथ पौड़िया चढ़िए होए इक्कीस चढ़िए चढ़िए होए इक्कीस अत ऊंचा तम का दरबारा अति ऊंचा तांका दरबारा ए मन मेरिया ए मन मेरिया बिन पौड़िया बिन पौड़िया मंदिर क्यों चढ़े राम अतू चाता का दरबार ऊंच अपार बेअंत स्वामी ऊंच अपार बेअंत स्वामी कौन जाने गुण तेरे पवड़िया कौन जाने गुण तेरे कौन जाने गुण तेरे हमारी जेबा एक प्रभु हमरी जेबा एक प्रभ हर के गुण अगम अथा कौन जाने गुण तेरे पथ पवड़िया चढ़िए सुने मने पवड़िया सुने मने मन की तबा अंतर्गत तीर्थ मलना सब गुण तेरे हमरी जेबा एक प्रभु सब गुण तेरे मैं नाही कोई बिन गुण कीते बिन गुण कीते भगत ना होए हमरी जेबा एक प्रभु एक दू जीवा लाख होए लाख होए लाख बीस लख लख गेड़ा आखिए एक नाम जगदीश एतरा है पतु पवड़िया मालिक मिनल रेडी उदे तक पहुंच पैदा करन लई उच्चा चढ़ना होएगा एक ख्याल करियो राह होर चीज है पवड़ियां होर चीज ने हां ये गल वक्री है कई राह प्लेन होंगे उन्हां विच पौड़ियां नहीं होंदियां पौड़ियां हम
ਹਮੇਸ਼ਾ ਉਹਨਾਂ ਰਾਹਾਂ ਵਿੱਚ ਆਉਂਦੀਆਂ ਨੇ ਜਦੋਂ ਕਿਸੇ ਦੀ ਰਿਹਾਇਸ਼ ਉੱਤੇ ਹੋਵੇ। ਇੱਕ ਵਾਰ ਕੀਤੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਮਝਣ ਲਈ, ਉਹਦੀ ਸ਼ਬਦਾਵਲੀ ਨੂੰ ਇੱਕ ਇੱਕ ਕਰਕੇ ਸਮਝਣਾ ਬਹੁਤ ਜ਼ਰੂਰੀ ਬਣ ਜਾਂਦਾ। ਨੋਰਮਲ ਰਸਤਾ ਵੀ ਹੁੰਦਾ, ਪਲੇਨ ਰਸਤਾ ਵੀ ਹੁੰਦਾ, ਘਰ ਨੂੰ ਜਾਂਦਾ ਜਿੱਥੇ ਕੋਈ ਗਰਾਊਂਡ ਫਲੋਰ 'ਤੇ ਰਹਿੰਦਾ ਹੋਵੇ, ਉੱਥੇ ਪੌੜੀਆਂ ਦੀ ਲੋੜ ਕੋਈ ਨਹੀਂ, ਰਾਹ ਹੈ ਪੌੜੀਆਂ ਕੋਈ ਨਹੀਂ, ਪਰ ਪਤੀ ਦੇ ਇਸ ਰਾਹ ਦੀਆਂ ਪੌੜੀਆਂ ਨੇ, ਕਿਉਂ? ਕਿਉਂਕਿ ਉਹ ਗਰਾਊਂਡ ਫਲੋਰ 'ਤੇ ਨਹੀਂ ਰਹਿੰਦਾ, ਉੱਚਾ ਤਾਂਕਾ ਦਰਬਾਰਾ ਨਿਰਮਲ ਨਿਰਮਲ ਸੂਚਾ ਸੂਚੋ ਸੂਚਾ ਸੂਚੋ ਸੂਚਾ ਅੰਤ ਨਾਂਤਾ ਸਦਾ ਬੇਅੰਤਾ ਕੋ ਨਾਨਕ ਉੱਚੋ ਉੱਚਾ ਹੈ। ਇਸ ਲਈ ਉਹਦਾ ਰਾਹ ਪਲੇਨ ਨਹੀਂ, ਉਸ ਪਤੀ ਪਰਮੇਸ਼ਵਰ ਦਾ ਮਿਲਣ ਦਾ ਰਾਹ ਪਲੇਨ ਨਹੀਂ, ਉਹਦੇ ਵਿੱਚ ਪੌੜੀਆਂ ਨੇ। ਲਓ ਇੱਥੇ ਫਿਰ ਰੁਕਣਾ ਚਾਹੁੰਦਾ। ਪੌੜੀ ਕਿਸ ਨੂੰ ਕਹਿੰਦੇ ਨੇ? ਬਣਤਰ ਅਸੀਂ ਰੋਜ਼ਾਨਾ ਦੇਖਦੇ ਹਾਂ, ਸਿਰਫ ਅੱਜ ਉਹਨੂੰ ਡੀਪਲੀ ਵਿਚਾਰਨ ਦੀ ਲੋੜ ਹੈ। ਪੌੜੀ ਦੇ ਵੱਖ ਵੱਖ ਸਟੈਪ ਹੁੰਦੇ ਨੇ। ਧਰਤੀ ਦੀ ਨਿਵਾਣ ਤੋਂ ਸ਼ੁਰੂ ਹੁੰਦੀ ਹੈ, ਛੱਤ ਦੀ ਉਚਾਨ ਤੱਕ ਉਹਦੀ ਪਹੁੰਚ ਹੁੰਦੀ ਹੈ। ਪਰ ਇੱਕ ਖਿਆਲ ਕਰਿਓ, ਹਰ ਸਟੈਪ ਦੀ ਨਹੀਂ, ਹਰ ਸਟੈਪ ਦੀ ਬਿਲਕੁਲ ਨਹੀਂ। ਪਹਿਲਾ ਸਟੈਪ ਜਿਹੜਾ ਉਹ ਧਰਤੀ ਦੇ ਨੇੜੇ ਹੈ, ਉਸ 'ਤੇ ਕੋਈ ਚੜ੍ਹ ਜਾਏ ਅਤੇ ਕੋਈ ਆਖੇ ਮੈਂ ਪੌੜੀ ਚੜ੍ਹਿਆ, ਇੱਕ ਸਟੈਪ ਚੜ੍ਹੇ, ਗੱਲ ਚੰਗੀ ਹੈ। ਇੱਕ ਇੱਕ ਕਰਕੇ ਹੀ ਉੱਪਰ ਚੜ੍ਹਨਾ ਹੁੰਦਾ। ਪਰ ਪਹਿਲਾ ਦੂਜਾ ਸਟੈਪ ਜਿਹੜਾ ਉਹ ਛੱਤ ਤੱਕ ਪਹੁੰਚ ਨਹੀਂ ਰੱਖਦਾ। ਹਾਂ, ਪਹੁੰਚਣ ਲਈ ਇੱਕ ਪਹਿਲਾ ਦੂਜਾ ਉੱਦਮ ਹੈ। ਪਹਿਲੇ ਸਟੈਪ 'ਤੇ ਕੋਈ ਖਲੋ ਜਾਏ ਅਤੇ ਆਖੇ ਮੈਂ ਪੌੜੀ ਤਾਂ ਚੜ੍ਹਿਆ ਹੀ ਹਾਂ, ਕੋਈ ਦੋ ਸਟੈਪ ਚੱਲ ਕੇ ਖਲੋ ਜਾਏ ਆਖੇ ਪੌੜੀ ਦੀ ਵਰਤੋਂ ਤਾਂ ਕੀਤੀ ਹੈ, ਮਿਲਣ ਵਿੱਚ ਸਫਲ ਹੋ ਸਕਦਾ? ਪੌੜੀਆਂ ਦੀ ਬਣਤਰ ਇਸ ਕਿਸਮ ਦੀ ਹੁੰਦੀ ਹੈ, ਧਰਤੀ ਤੋਂ ਚੱਲਦੀਆਂ ਨੇ, ਛੱਤ ਤੱਕ ਉਹਨਾਂ ਦੀ ਪਹੁੰਚ ਹੁੰਦੀ ਹੈ, ਉਹਦੇ ਵੱਖ ਵੱਖ ਪੜਾਅ ਹੁੰਦੇ ਨੇ। ਪੌੜੀਆਂ ਚੜ੍ਹਨ 'ਤੇ ਨਿਰਭਰ ਹੁੰਦੀਆਂ ਨੇ, ਕੋਈ ਮਨੁੱਖ ਕਿੰਨਾ ਕੁ ਚੜ੍ਹ ਸਕਦਾ, ਲੇਕਿਨ ਜਿੰਨੀ ਦੇਰ ਕੰਪਲੀਟ ਨਾ ਚੜ੍ਹੇ ਉਨੀ ਦੇਰ ਛੱਤ ਨੂੰ ਨਹੀਂ ਛੋ ਸਕਦਾ। ਇਸ ਲਈ ਤੋਂ ਕਾਈ ਸੀ ਵੱਡਾ ਸਾਹਿਬ ਉੱਚਾ ਥਾ, ਵੱਡਾ ਸਾਹਿਬ ਉੱਚਾ ਥਾ, ਉੱਚੇ ਉੱਪਰ ਉੱਚਾ ਨਾ ਇਹ ਵੱਡ ਉੱਚਾ ਹੋਵੇ ਕੋਈ, ਚੜੀਏ ਪਤ ਪੌੜੀਆਂ ਚੜੀਏ ਹੋਏ ਇੱਕੀਸ, ਚੜੀਏ ਪਤ ਪੌੜੀਆਂ ਇਹ ਵੱਡ
चाहोए कोए किस ऊंचे को जाने सोए। मसला आ गया ओड़ियां दा। पहली तुक बड़े खूबसूरत ढंग नाल शुरू की तिने। पहला स्टेप है ना, पहला स्टेप कोई तुरदा स्टेप नहीं हुंदा, मिलाप की निशानी नहीं हुंदी, एक चंगे उद्यम की निशानी हुंदी है। गुरु ने ख्याल दे दिता, कह लगी एक दूजी भाव लख होए। इथे सवाल आ गया जीबा दा, पर उनके नाल कुछ लफज जोड़े जेड़े असंभवता प्रतीत कर दें, जेड़े जे ते निर्भर कर दें, जेड़े केवल मन दे उत्साह ते निर्भर कर दें, उद्यम दे आरंभ लई एक प्रेरणा स्रोत बन दें। भला कोई आखे मेरी एक जबान दिया लखा जबाना हो जाने, ये ते उन्दे अंदर दा प्यार है ना, चंद है चंद है, पर कोई लखा जबाना लग ते जानिया नहीं। भाई साहब भाई गुरदास जी ने भी अपने एक बित विच आख दिता, एक ही शरीर के जे होवां मैं करोड़ बाप। ते फिर कहन लगे सत सत करोड़ रोम सब ही शरीर के, बड़ी लंबी गिनती भी पा दी। एक एक रोम अगे कोट कोट शीस होवे, मन दा उत्साह चाहत है। मैं कस करा कई बार मनुख की चाहत बहुत बड़ी हुंदी है, साधन नहीं हुंदा। कोई मनुख चाहे मैं दुनिया का बादशाह बन जा, चाहत है, पर साधन कोई नहीं, चाहत है। भाई साहब ने ख्याल दे दिता, कहन लगे एक ही शरीर के जे होवां मैं करोड़ बाप, सत सत करोड़ रोम सब ही शरीर के। फिर कहन लगे एक एक रोम अगे कोट कोट शीस होवे, कोट कोट शीस विच मुख होवे चीर के। फिर कहन लगे एक एक मुख विच जीबा होवे कोट कोट, एक मुंह विच करोड़ा जीबा हो जान, कोट कोट जीबा गुण बने जगदीश के। सोचियो भला इलॉजिकता है, मन दे अंदर दा चाव है, चाव है। अरे ऐसा हो सकता एक जबान दिया लखा जबाना हो जान एक पक्ष। चलो जे भला हो जान एक दूजी भाव लख होए, एक तो लख हो जाए, फिर लख नहीं भी लख हो जाए, लख होवे लख बीस, ते उन्हों भी लख जबाना नाल मैं लख लख वार नाम जपा। गिनती तो हो गई ना, गिनती तो हो गई। मैं अंदाजा लगा रहा सी बैठा, अंदाजन 2 खरब के करीब गिनती हो जाती। एक लिमिट सीमा ते बन गई, रब दे मिलाप दा एक दायरा ते हो गया, कीमत ते हो गई, एने करन तो बाद मैं मिल सकना। ये मेरी पौड़ियां ने एक ख्याल करियो। पासे असी कहने प्रभु जेड़ा गणित विच नहीं, सीमा विच नहीं,
ਭਗਤੀ, ਉਹਦੀ ਬੰਦਗੀ, ਉਹਦਾ ਸਿਮਰਨ, ਉਹਦੀ ਯਾਦ ਵੀ ਕਿਸੇ ਸੀਮਾ ਵਿੱਚ ਨਹੀਂ। ਉਹਦੀ ਸਿਫਤ ਸਲਾਹ ਵੀ ਕਿਸੇ ਸੀਮਾ ਵਿੱਚ ਨਹੀਂ। ਆਪਾਂ ਪਿੱਛੇ ਖੜਾ ਆ, ਅੰਤ ਨਾ ਸਿਫਤੀ ਅੰਤ ਨਾ ਸਿਫਤੀ ਕਹਿਣ ਨਾ ਅੰਤ, ਨਾ ਉਹਦੀਆਂ ਸਿਫਤਾਂ ਦੀ ਕੋਈ ਗਿਣਤੀ ਹੈ, ਅੰਤ ਹੈ, ਤੇ ਨਾ ਕਹਿਣ ਵਾਲਿਆਂ ਦੀ ਕੋਈ ਗਿਣਤੀ ਹੈ, ਅੰਤ ਹੈ। ਤੇ ਅਖੀਰਲੀ ਲਾਈਨ ਵਿੱਚ ਕਹਿਣ ਲੱਗੇ, ਅੰਤ ਕਾਰਨ ਕੇਤੇ ਬਿਲ ਲਾਏ, ਅੰਤ ਕਾਰਨ ਕੇਤੇ ਬਿਲ ਲਾਏ, ਤਾਂ ਕੇ ਅੰਤ ਨਾ ਪਾਏ ਜਾਏ, ਇਹੋ ਅੰਤ ਨਾ ਜਾਣੇ ਕੋਈ, ਬਹੁਤਾ ਕਹੀਏ ਬਹੁਤਾ ਹੋਏ, ਵੱਡਾ ਸਾਹਿਬ ਉੱਚਾ ਥਾ। ਆਪਾਂ ਪੜ੍ਹਾਇਆ, ਫਿਰ ਉਹਨੂੰ ਅੰਤ ਵਿੱਚ ਕਿਵੇਂ ਲੈ ਜਾਂਦਾ, ਇਹ ਅੰਤ ਨਾ ਜਾਣੇ ਕੋਈ। ਤੇ ਜੇ ਇਸ ਜੀਵਾਂ ਦੀ ਗਿਣਤੀ ਵਿੱਚ ਪੈਂਦੇ ਹਾਂ ਤਾਂ ਅੰਤ ਬਣਦਾ ਹੈ, ਇੱਕ ਤੋਂ ਲੱਖ ਹੋ ਜਾਣ, ਲੱਖ ਤੋਂ 20 ਲੱਖ ਹੋ ਜਾਣ, 20 ਲੱਖ ਜੀਵਾਂ ਜਿਹੜੀਆਂ ਨੇ, ਇੱਕ ਲੱਖ ਲੱਖ ਵਾਰ ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼, ਤਾਂ ਫਿਰ ਗਿਣ ਕੇ ਵੇਖ ਲਓ, ਬਕਾਇਦਾ ਗਿਣਤੀ ਅਸੰਖਾਂ ਤੱਕ ਵੀ ਨਹੀਂ ਬਣ, ਗੁਰੂ ਤਾਂ ਅਸੰਖ ਕਹਿੰਦੇ ਨੇ, ਸੰਖਾਂ ਤੱਕ ਵੀ ਨਹੀਂ, ਨੀਲ ਤੱਕ ਵੀ ਨਹੀਂ, ਖਲਬ 'ਤੇ ਹੀ ਖਤਮ ਹੋ ਜਾਂਦੀ। ਗੁਰੂ ਕਹਿੰਦੇ ਨੇ ਜਿਹੜਾ ਮਨੁੱਖ ਇਹ ਸਮਝਦਾ ਹੈ, ਪਹਿਲਾਂ ਤਾਂ ਇੱਕ ਅਰਜ਼ ਕਰਾਂ, ਜਦੋਂ ਮਨੁੱਖ ਰੱਬ ਨਾਲ ਗਿਣਤੀ ਵਿੱਚ ਪੈਂਦਾ ਨਾ, ਉੱਥੇ ਦੂਰ ਹੋ ਜਾਂਦਾ। ਆ ਜਿਹੜੇ ਮਾਲਾ ਨਾਲ ਗਿਣ ਗਿਣ ਕੇ ਨਾਮ ਜਪਣ ਵਾਲੇ ਨੇ ਨਾ, ਗੁਰੂ ਨੂੰ ਐਵੇਂ ਨਹੀਂ ਆਖਣਾ ਪਿਆ, ਹੱਥ ਮਾਥੇ ਤਿਲਕ ਹੱਥ ਮਾਲਾ ਬਾਣਾ, ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਲਾਉਣਾ ਜਾਣਾ। ਹੈ ਰੱਬ ਕੋਈ ਖਿਡਾਉਣਾ ਹੈ ਜਿਹੜਾ ਥੋੜ੍ਹੀ ਜਿਹੀ ਕੀਮਤ ਨਾਲ ਖਰੀਦਿਆ ਜਾ ਸਕਦਾ? ਖਿਡਾਉਣੇ ਖਰੀਦੇ ਜਾ ਸਕਦੇ ਨੇ, ਉਹਨਾਂ ਦਾ ਅਸਲ ਰੂਪ ਕੋਈ ਅਮੀਰ ਹੀ ਖਰੀਦ ਸਕਦਾ ਹੈ। ਮੈਂ ਇੱਕ ਵਾਰ ਕੀਤੀ ਸੀ, 10 ਰੁਪਏ 20 ਰੁਪਏ ਦੀ ਖਿਡਾਉਣੇ ਵਾਲੀ ਕਾਰ ਤਾਂ ਖਰੀਦੀ ਜਾ ਸਕਦੀ ਹੈ, ਅਸਲ ਨਹੀਂ। ਨਕਲੀ ਹੀਰੇ ਤਾਂ ਖਰੀਦੇ ਜਾ ਸਕਦੇ ਨੇ, ਅਸਲ ਨਹੀਂ। ਇਸ ਲਈ ਖਿਆਲ ਕਰਿਓ, ਮਾਲਾ ਨਾਲ ਗਿਣ ਗਿਣ ਕੇ ਮੈਂ ਰੱਬ ਦੀ ਭਗਤੀ ਕਰਾਂ, ਜੇ ਤਾਂ ਗਿਣਤੀਆਂ ਵਿੱਚ ਪਾਵਾਂਗਾ ਫਿਰ ਗਿਣਿਆ ਜਾ ਸਕਦਾ। ਤੇ ਜੇ ਅਸੀਂ ਇਸ ਲਾਈਨ ਦੇ ਇੱਥੇ ਅਰਥ ਇਸ ਰੂਪ ਵਿੱਚ ਕਰਨੇ ਆ, ਫਿਰ ਗਿਣਤੀ ਵਿੱਚ ਆ ਜਾਂਦਾ। ਗਿਣਤੀ ਤੈਅ ਕਰ ਸਕਦੇ ਹੋ, ਇੱਕ ਦੂਜੀ ਬਹੁ ਲੱਖ ਹੋਏ, ਲੱਖ ਹੋਵੇ ਲੱਖ 20, ਲੱਖ ਲੱਖ ਗੇੜਾ ਆਖੀਏ ਕਰੀਬ ਸਾਰੀ ਗਿਣਤੀ ਕਰ ਲਓ, 2 ਖਰਬ ਦੇ ਕਰੀਬ ਬਣਦਾ। ਜੇ 20 ਲੱਖ ਜਿਹਦਾ ਲੱਖ ਲੱਖ ਵਾਰ ਨਾਮ ਜਪੇ ਤਾਂ 2 ਖਰਬ ਦੇ ਕਰੀਬ ਬਣਦਾ, ਰੱਬ ਗਿਣਤੀ ਵਿੱਚ ਪੈ ਗਿਆ, ਰੱਬ ਦਾ ਅੰਤ ਗਿਣਤੀ ਵਿੱਚ ਪੈ ਗਿਆ, ਉਹਨੂੰ ਬੇਅੰਤ ਨਾ ਆਖਿਆ। ਫਿਰ ਤੇਰੇ ਕਮਨ ਕਮਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋਂ ਵਾਲੀ ਗੱਲ ਨਾ ਬਣੀ। ਵਰਨ ਤਾਂ ਹੋ ਗਿਆ, ਜੇ ਇੰਨੀਆਂ ਜੀਭਾਂ ਲੱਗ ਜਾਣ ਤੇ ਇੰਨੀਆਂ ਜੀਭਾਂ ਨਾਲ ਇੰਨੀ ਵਾਰ ਆਖ ਲਵਾਂ ਤਾਂ ਵਰਨਿਆ ਗਿਆ, ਉੱਥੇ ਆਖ ਦਿੰਦੇ ਵਰਨ ਨਾ ਸਾਕੋਂ। ਖਿਆਲ ਕਰਿਓ, ਜਿਹੜੀ ਕਈ ਸੰਗਿਆ ਦਿੱਤੀ ਜਾਂਦੀ ਹੈ ਨਾ, ਤੇ ਅਤਕਥਨੀ ਅਲੰਕਾਰ ਜਿੱਥੇ ਵਰਤਿਆ ਜਾਂਦਾ ਮਨ ਦੇ ਜਜ਼ਬੇ ਨਾਲ, ਉਹ ਬਲਕਿ ਇਹ ਚੀਜ਼ ਸਾਬਤ ਕਰਦਾ ਵੀ ਆਹ ਕੰਮ ਨਹੀਂ ਹੋ ਸਕਦਾ, ਕਰਾਂ ਕਿ ਜੇ ਹੋ ਜਾਏ, ਹਮੇਸ਼ਾ ਉਹਦਾ ਭਾਵ ਹੀ ਹੁੰਦਾ। ਜੇ ਕਦੀ ਮੇਰੇ ਕੋਲ ਆ ਹੁੰਦਾ, ਇਹਦਾ ਮਤਲਬ ਨਹੀਂ ਹੋ ਸਕਿਆ, ਅਸੰਭਵ ਹੈ।
ਮੈਂ ਜ਼ਬਾਨ ਨਾਲ ਜੇ ਜੀਭਾਂ ਨਾਲ ਤੇਰੀ ਸਿਮਰਨ ਕਰਨ ਲੱਗਾਂ ਤਾਂ ਪ੍ਰਭੂ ਇਹ ਅਸੰਭਵ ਹੈ, ਇੱਕ ਨਹੀਂ ਜੇ ਲੱਖਾਂ ਵੀ ਹੋ ਜਾਣ ਤਾਂ ਨਹੀਂ ਜਪ ਸਕਾਂਗਾ ਇਸ ਪਾਸੇ ਹੋਣ। ਇਸ ਦਾ ਸਮੁੱਚਾ ਭਾਵਤਾ ਮਿਲੇਗਾ ਜੇ ਆਖਾਂਗਾ ਵੀ ਇੰਨੀ ਅਜੀਬਾਂ ਲੱਗ ਜਾਣ ਅਤੇ ਉਹਦੇ ਨਾਲ ਮੈਂ ਇੰਨੀ ਵਾਰ ਜਪ ਲਾਂ ਅਤੇ ਬਸ ਇਹ ਮੇਰੀਆਂ ਪੱਤ ਪੌੜੀਆਂ ਨੇ ਚੜੀਏ ਹੋਏ ਕੀ ਅਤੇ ਗੱਲ ਬਦਲ ਜਾਏ। ਹੁਣ ਮੈਂ ਦੁਬਾਰਾ ਇਸ ਤੁਕ ਨੂੰ ਦੁਹਰਾਉਣਾ ਚਾਹੁੰਦਾ। ਇੱਕ ਦੂਜੀ ਭੋ ਲੱਖ ਹੋਏ, ਇੱਕ ਦੂਜੀ ਭੋ ਲੱਖ ਹੋਏ, ਲੱਖ ਹੋਏ ਲੱਖ ਬੀਸ ਹਮਰੀ ਜੇਵਾ ਇੱਕ ਪ੍ਰਭ। ਇਹ ਤੇ ਗੱਲ ਮੇਰੇ ਲਈ ਅਸੰਭਵ ਹੈ, ਮੈਂ ਜ਼ਬਾਨ ਨਾਲ ਤੈਨੂੰ ਨਹੀਂ ਰਿਝਾ ਸਕਦਾ ਕਿਉਂਕਿ ਮੇਰੇ ਕੋਲ ਤਾਂ ਜ਼ਬਾਨ ਇੱਕੋ ਹੈ। ਜੇ ਇੰਨੀਆਂ ਜ਼ਬਾਨਾਂ ਹੋ ਜਾਣ ਤਦ ਵੀ ਮੇਰੇ ਲਈ ਮੁਸ਼ਕਲ ਹੈ, ਜਿਹੜੀ ਗੱਲ ਹੈ ਹੀ ਅਸੰਭਵ, ਜਿਹੜੀਆਂ ਲੱਗਣੀਆਂ ਹੀ ਨਹੀਂ। ਮੈਂ ਆਪਣੀ ਜ਼ਬਾਨ 'ਤੇ ਨਾਲ ਜਪਿਆ ਹੋਇਆ ਤੇਰਾ ਨਾਮ ਅਤੇ ਇਸ ਨਾਲ ਕੀਤੀ ਹੋਈ ਗਿਣਤੀ ਜਿਹੜੀ ਹੈ ਇਹਦੇ 'ਤੇ ਤੇਰੇ ਮਿਲਾਪ ਨੂੰ ਨਿਰਭਰ ਕਰ ਹੀ ਨਹੀਂ ਸਕਦਾ, ਤੇਰੀ ਵੈਲਿਊ ਇਹਦੇ ਨਾਲ ਪਾਈ ਨਹੀਂ ਜਾ ਸਕਦੀ। ਹਾਂ, ਇਹ ਪੱਤ ਪਵੜੀਆਂ ਦਾ ਪਹਿਲਾ ਸਟੈਪ ਜ਼ਰੂਰ ਹੈ। ਬਸ ਇੱਥੇ ਰੁਕਣਾ ਚਾਹੁੰਦਾ, ਇਹ ਨਹੀਂ ਕਿ ਛੱਡਣਾ ਵੀ ਜ਼ਬਾਨੋਂ ਨਾਮ ਜਪਣਾ ਹੀ ਨਹੀਂ। ਇਹ ਪੱਤ ਪਵੜੀਆਂ ਦਾ ਪਹਿਲਾ ਸਟੈਪ ਹੈ, ਨਾਮ ਜਪਣਾ। ਇਹ ਨਹੀਂ ਕਿ ਵਾਹਿਗੁਰੂ ਕਹਿਣਾ ਹੀ ਨਹੀਂ ਜ਼ਬਾਨੋਂ, ਇਹਦੀ ਲੋੜ ਹੀ ਕੋਈ ਨਹੀਂ। ਇਹ ਅਸਫਲ ਹੈ, ਇਹ ਨਿਫਲ ਹੈ, ਇਹ ਫਜ਼ੂਲ ਹੈ, ਜ਼ਰੂਰਤ ਕੋਈ ਐਸੀ ਗੱਲ ਬਿਲਕੁਲ ਨਹੀਂ। ਪੌੜੀਆਂ ਦਾ ਪਹਿਲਾ ਸਟੈਪ ਹੈ, ਪਹਿਲੇ ਸਟੈਪ 'ਤੇ ਨਾਮ ਜ਼ਬਾਨ 'ਤੇ ਆਉਂਦਾ, ਪਰ ਇੱਕ ਖਿਆਲ ਕਰੀ ਕਿਤੇ ਪਹਿਲੇ ਸਟੈਪ 'ਤੇ ਖਲੋ ਨਾ ਜਾਏ, ਮਤਮਾਲਾਂ ਦੀ ਗਿਣਤੀ ਵਿੱਚ ਹੀ ਪੈ ਜਾਏ, ਪਾਠਾਂ ਦੀ ਗਿਣਤੀ ਵਿੱਚ ਹੀ ਪੈ ਜਾਏ। ਇੰਨੇ ਪਾਠ ਕਰ ਲੈਣੇ ਸੁਖਮਣੀ ਸਾਹਿਬ ਦੇ, ਇੰਨੇ ਪਾਠ ਕਰ ਲੈਣੇ ਜਪਜੀ ਸਾਹਿਬ ਦੇ, ਇੰਨੀਆਂ ਮਾਲਾਂ ਫਿਰ ਲਈ। ਪਿਛਲੇ ਦਿਨ ਮੈਂ ਕੀਤੀ ਸੀ, ਸਾਡੇ ਵਿੱਚ ਕਨਫਿਊਜ਼ ਕਰਨ ਲਈ ਐਸੇ ਬੜੇ ਹੀ ਸਾਧਨ ਪੈਦਾ ਹੋ। ਉਹ ਲੋਕ ਵੀ ਨੇ ਜਿਹੜੇ ਸਾਨੂੰ ਗਿਣਤੀਆਂ ਮਿਣਤੀਆਂ ਵਿੱਚ ਪਾਉਂਦੇ ਨੇ, ਜੇ ਤੂੰ ਇੰਨੇ ਜਪਜੀ ਸਾਹਿਬ ਦੇ ਪਾਠ ਰੋਜ਼ ਕਰ ਲੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਮਿਲੇਗਾ। ਜੇ ਤੂੰ ਇੰਨੇ ਸੁਖਮਣੀ ਸਾਹਿਬ ਦੇ ਪਾਠ ਰੋਜ਼ ਕਰ ਲੈ, ਇੱਕ ਮਹੀਨੇ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਮਿਲੇਗਾ। ਜੇ ਤੂੰ ਇੰਨੀਆਂ ਮਾਲਾਂ ਪਹਿਲੀ ਪੌੜੀ ਦੀਆਂ ਫੇਰ ਲੈ, ਪਹਿਲੀ ਪੌੜੀ ਦੀਆਂ ਫੇਰ ਲੈ ਮਹੀਨੇ ਬਾਅਦ ਉੱਥੇ ਇਹ ਨਹੀਂ ਸੋਚ। ਜੇ ਪੁੱਛਿਆ ਵਿਚਾਰ ਹੋਈ ਤਾਂ ਕਹਿਣ ਲੱਗੇ ਜੀ ਅੱਖਰ ਪੂਰੇ ਹੋ ਜਾਂਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ, ਅੱਖਰ ਪੂਰੇ ਹੋ ਜਾਂਦੇ ਤੇ ਭਲਿਓ। ਜਦੋਂ ਅੱਖਰ ਪੂਰੇ ਕਰਨ ਦਾ ਮਸਲਾ ਆਉਂਦਾ ਹੈ ਤਾਂ ਫਿਰ ਤੁਸੀਂ, ਤੁਹਾਡੀ ਪਹਿਲੀ ਪੌੜੀ ਵੱਖਰੀ ਹੋ ਜਾਂਦੀ ਹੈ। ਕਿਹੜੀ ਪਹਿਲੀ ਪੌੜੀ ਦੇ ਅੱਖਰ ਪੂਰੇ ਕਰ ਰਹੇ ਹੋ? ਹੈਰਾਨ ਹੋਣਾ ਜਦੋਂ ਵੇਖਣਾ, ਸਦੀਆਂ ਤੋਂ ਵਰ੍ਹਿਆਂ ਤੋਂ ਪਾਠ ਕਰਨ ਵਾਲੇ ਅਜੇ ਤੱਕ ਉਹ ਇਹ ਨਹੀਂ ਜਾਣਦੇ ਪਹਿਲੀ ਪੌੜੀ। ਅਸੀਂ ਇਹ ਕਿਉਂ ਕਾਰ ਤੋਂ ਲੈ ਕੇ ਗੁਰਪ੍ਰਸਾਦ ਜਾਂ ਨਾਨਕ ਹੋਸੀ ਵੀ ਸੱਚ ਤੱਕ, ਜਿਹੜੇ ਲੋਕ ਕਹਿੰਦੇ ਨੇ ਜਿਹੜੇ ਨਾਨਕ ਹੋਸੀ ਵੀ ਸੱਚ ਤੱਕ ਮੰਨਦੇ ਨੇ, ਉਹਨੂੰ ਪਹਿਲੀ ਪੌੜੀ ਆਖ ਦਿੰਦੇ ਨੇ? ਇਹ ਤਾਂ ਪਹਿਲੀ ਪੌੜੀ ਹੈ ਨਹੀਂ, ਇਹ ਤਾਂ ਪਹਿਲਾ ਸਲੋਕ ਹੈ ਆਦਿ ਸਤਿਗੁਰ ਸੱਚ ਦਾ। ਨਾਨਕ ਹੋਸੀ ਵੀ ਸੱਚ ਤੋਂ ਪਹਿਲੀ ਪੌੜੀ ਸ਼ੁਰੂ ਹੁੰਦੀ ਹੈ, ਨਾਨਕ ਲਿਖਿਆ ਨਾਲ 'ਤੇ ਜਾ ਕੇ ਪਹਿਲੀ ਪੌੜੀ ਸਮਾਪਤ ਹੁੰਦੀ ਹੈ। ਸੋਚੈ ਸੋਚ ਨਾ ਹੋਵੇ ਵਾਲੀ ਪੌੜੀ ਜਿਹੜੀ ਹੈ ਇਹ ਜਪਜੀ ਸਾਹਿਬ ਦੀ ਪਹਿਲੀ ਪੌੜੀ ਹੈ। ਅਤੇ ਦੱਸੋ ਕਿਸੇ ਨੂੰ ਕੋਈ ਪਾਠ ਕਰਾਉਣ ਵਾਲਾ, ਪਹਿਲੀ ਪੌੜੀ ਦਾ ਪਾਠ ਕਰਾਉਣ ਵਾਲਾ, ਸੋਚੈ ਸੋਚ ਨਾ ਹੋਵੇ ਪੌੜੀ ਦਾ ਪਾਠ ਕਰਾਉਂਦਾ ਹੋਵੇ? ਬਿਲਕੁਲ ਨਹੀਂ। ਇਹ ਕਿਉਂ ਕਰ ਤੋਂ ਨਾਨਕ ਹੋਸੀ ਵੀ ਸੱਚ ਤੱਕ ਆਖਣਗੇ ਪਹਿਲੀ ਪੌੜੀ ਪਾਠ ਕਰੋ। ਜਿਹੜੇ ਵੀ ਕਰਾਉਂਦੇ ਨੇ ਕਦੀ ਉਹਨਾਂ ਕੋਲ ਪੁੱਛਿਓ ਜੀ ਕਿਹੜੀ ਪੌੜੀ ਪਹਿਲੀ ਪੌੜੀ ਦਾ ਪਾਠ ਕਰੀਏ, ਇਹ ਕਹਿ। ਹਾਲਾਂਕਿ ਪਹਿਲੀ ਪੌੜੀ ਜਿਹੜੀ ਹੈ ਉਹ ਸੋਚੈ ਸੋਚ ਨਾ ਹੋਵੇ ਤੋਂ ਸ਼ੁਰੂ ਹੁੰਦੀ ਹੈ, ਨਾਨਕ ਲਿਖਿਆ ਨਾਲ 'ਤੇ ਸਮਾਪਤ ਹੁੰਦੀ, ਉੱਥੇ ਏਕਾ ਪਿਆ ਹੋਇਆ। ਕਦੇ ਕਿਸੇ ਨੇ ਪਹਿਲੀ ਪੌੜੀ ਇਸ ਦਾ ਪਾਠ ਨਹੀਂ ਕਰਾਇਆ। ਪਰ ਅੱਖਰਾਂ ਦੀ ਗਿਣਤੀ ਵਾਲੇ ਪਾਸੇ ਜ਼ਿਆਦਾ ਖੋਜ ਟਾਈਮ ਲਗਾ ਦਿੱਤਾ ਵੀ ਇੰਨਾ ਕੁਝ ਕੀਤਿਆਂ ਇੰਨੇ ਅੱਖਰ ਪੂਰੇ ਹੋ ਜਾਂਦੇ ਨੇ, ਗਿਣ ਗਿਣ ਕੇ ਰੱਬ ਨਾਲ, ਪ੍ਰਭੂ ਨਾਲ, ਗੁਰੂ ਨਾਲ ਹਿਸਾਬ। ਗੁਰੂ
ख्याल करते ने कहते ने एक गल मैं कहना चाहना जो तू रब नाल गिनती विच पै जाएगा पिछले दिहाड़े विच एक तो काई सी हे प्रभु जे मैं तेरे नाल गिनती करा तो उनके बदले विच तू भी मेरे नाल गिनती करन लग पए तो गल बननी नहीं लेखा छोड़ लेखा छोड़ अलेखे छूटे हम निर्गुण ले हो उबारी लेखा छोड़ हमारी गणित ना गनिया काई मेरा हिसाब ना करी तीजे पलारा बाखे तू तो मेरे ना हिसाब करी जाने गुरु कहते ने जे तू जबान नाल तय हुए नाम दे हिसाब नाल प्रभु दे मिलाप दी पौड़ी दा आखरी स्टेप प्राप्त करना चाहे असंभव है ये जबान तो एक ही रहनी है ते जे गुरु आखते ने जे लखां भी हो जाने तद भी अगे जाके चढ़ना पैना वो पौड़ी दा पहला स्टेप है पहले स्टेप ते जबान तो नाम जपया जाना है पर एक होर भी ख्याल करियो पहले स्टेप ते मनुख बहुत ही देर नहीं रुकता क्योंकि ताजा शुरू होंदा है ना अजे पौड़ियां चढ़ना अजे दम ज्यादा होंदा है अजे एनर्जी तो लगनी शुरू हुई है खत्म तो हुई नहीं जे थकना भी है ना मनुख ने तो बहुत सारे स्टेप चढ़ के अखीरले टाइम तो हो सकता है कुछ ज्यादा रुकना पवे ते पर असी तो उल्ट हो गए असी तो केवल जबानों नाम जपन ते रुक गए गुरु ने आखिया कहन लगे मुखो हार हार सब को कहे मुखो हर हर सब को कहे विरले हृदय वसाया नानक जिनके हृदय वसया नानक जिनके हृदय वसया मोख मुकत तिन पाया राम राम सब को कहे कहे राम ना होए एक दूजी भाव लख होए लख बीस लख लख गेड़ाया किए एक नाम जगदीश वो कहन तक है पर भलिया ये पौड़ियां ने इनके ते चढ़ना पाएगा राय हुई है जबान तो कहने वाला नाम शुरुआत है पर सी इतनी रुक गए सवेरे शाम असी सिमरन करन चले हैं सिमरन ओ है जो मैं पिछले चर्च की थी सिमरन ओ है जदों नाम जबान दा अंदर याद विच टिक जाए सुरत विच टिक जाए अंदर उसका वासा होवे वो अगला स्टेप है इसलिए गुरु ने माणी बचा हुने तो कही सी सुनिए मनिए स्टेप सुनिए मनिए मन की ताबा अंतरगत तीरथ उन्हें अंदर टिकेगा तो अंदर तीर्थ बनेगा तीर्थ नाम जाओ तीर्थ नाम है तीर्थ शब्द विचार अंतर ज्ञान है अंदर तीर्थ ताई बनेगा ना जे नाम तीर्थ अंदर फुटेगा अजे तो जबान ते है अजे तो कन्ना विच है अजे ते अंदर पहुंचिया ही नहीं अजे पहला स्टेप चले तू ते पहले स्टेप ते ही खलो गए ते चाहना मैं रब दा प्रभु दा मिलाप दी गल करा ये गल्लां गुरु साहब कहिंदे ने बड़ियां मुश्किल ने ये तां आहिस्ता आहिस्ता
ਪੌੜੀਆਂ ਚੜ੍ਹਨਾ। ਪਹਿਲੇ ਜ਼ਬਾਨ ਨੂੰ ਵਾਹਿਗੁਰੂ ਆਖਣਾ, ਫਿਰ ਉਸ ਵਾਹਿਗੁਰੂ ਨੂੰ ਹਿਰਦੇ ਵਿੱਚ ਲਿਆਉਣਾ, ਅਤੇ ਹਿਰਦੇ ਵਿੱਚ ਲਿਆਉਣ ਤੋਂ ਬਾਅਦ ਉਸਨੇ ਮਨ ਬਚ ਕਰਮ ਵਿੱਚ ਜਾਣਾ, ਮਨ ਬਚ ਕਰਮ ਵਿੱਚ ਵੀ ਪ੍ਰਵੇਸ਼ ਕਰਨਾ। ਅਤੇ ਜਦੋਂ ਮਨ ਬਚ ਕਰਮ ਵਿੱਚ ਪ੍ਰਵੇਸ਼ ਕਰੇਗਾ, ਫਿਰ ਤੇਰਾ ਜੀਵਨ ਜਿਹੜਾ ਕੰਪਲੀਟ ਜੀਵਨ ਭਗਤੀ ਹੋ ਜਾਏਗਾ। ਉਦੋਂ ਫਿਰ ਉਹ ਅਵਸਥਾ ਬਣੇਗੀ ਜਿਹਨੂੰ ਅਸੀਂ ਆਖਦੇ ਹਾਂ ਗੁਰਮੁਖ ਰੋਮ ਰੋਮ ਹਰ ਧਿਆਵੇ। ਉਦੋਂ ਜੀਵਨ ਦਾ ਹਰ ਪਹਿਲੂ ਭਗਤੀ ਹੋ ਜਾਏਗਾ। ਗੁਰੂ ਸਾਹਿਬ ਦੀ ਬਾਣੀ ਦੀ ਇੱਕ ਵਾਰ ਤੋਂ ਕਹੀ ਸੀ ਕਿ ਸਾਰਾ ਜੀਵਨ ਭਗਤੀ ਕਿਵੇਂ ਬਣਦਾ। ਗੁਰਮੁਖ ਹੱਸੇ, ਗੁਰਮੁਖ ਹੱਸੇ, ਗੁਰਮੁਖ ਰੋਵੇ ਜੋ ਗੁਰਮੁਖ ਕਰੇ। ਗੁਰਮੁਖ ਹੱਸੇ, ਗੁਰਮੁਖ ਰੋਵੇ ਜੋ ਗੁਰਮੁਖ ਕਰੇ, ਸਾਈ ਭਗਤ ਹੋਵੇ। ਜੀਵਨੀ ਭਗਤੀ ਹੋ ਗਿਆ, ਕਿਉਂਕਿ ਜੇ ਉਹ ਕੰਦੇ ਕੰਨਾਂ ਵਿੱਚ ਆਵਾਜ਼ ਪੈਂਦੀ ਹੈ ਕੇਵਲ ਪ੍ਰਭੂ ਦੀ, ਜੇ ਕੋਈ ਪਰਿੰਦਾ ਵੀ ਬੋਲਦਾ ਨਾ ਤੇ ਉਹ ਕਹਿੰਦਾ ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਜੇ ਉਹਨੂੰ ਉਹ ਕਿਸੇ ਨੂੰ ਦੇਖਦਾ ਸੰਸਾਰ ਵੱਲ ਨਿਗਾਹ ਮਾਰਦਾ, ਉਹਦੀਆਂ ਅੱਖਾਂ ਖੁੱਲਦੀਆਂ ਨੇ ਤੇ ਉਹ ਕਹਿੰਦਾ ਸਭਾ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਏਕਲ ਮਾਟੀ ਕੁੰਚਰ ਚੀਂਤੀ ਭਾਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਜੀਵਨ ਦਾ ਹਰ ਪਹਿਲੂ ਪ੍ਰਭੂ ਨਾਲ ਜਦੋਂ ਜੁੜ ਜਾਂਦਾ ਹੈ ਉਦੋਂ ਜੀਵਨ ਭਗਤੀ ਹੋ ਜਾਂਦਾ ਹੈ। ਅਤੇ ਇਹ ਭਗਤੀ ਦੀ ਆਖਰੀ ਪੌੜੀ ਹੈ। ਜਿੰਨੀ ਦੇਰ ਜੀਵਨ ਭਗਤੀ ਨਹੀਂ ਨਾ ਬਣਦਾ, ਕੇਵਲ ਗਿਣਤੀ ਮਿਣਤੀ ਦੇ ਕੁਝ ਲਫ਼ਜ਼ ਭਗਤੀ ਬਣਦੇ ਨੇ, ਉਹਨਾਂ ਵਿੱਚ ਤਾਂ ਇੱਕ ਹੋਂ ਜਨਮ ਲੈ ਲੈਂਦੀ ਹੈ। ਖਿਆਲ ਕਰਿਓ, ਜਿਹੜਾ ਮਨੁੱਖ ਕੇਵਲ ਜ਼ਬਾਨ ਦੀ ਭਗਤੀ 'ਤੇ ਖਲੋ ਜਾਂਦਾ ਹੈ ਨਾ, ਕੇਵਲ ਜ਼ਬਾਨ ਦੀ ਭਗਤੀ 'ਤੇ, ਉਹ ਕੁਝ ਸਮੇਂ ਬਾਅਦ ਹਾਂ 'ਤੇ ਆ ਖਲੋਂਦਾ, ਮੈਂ ਇੰਨੇ ਪਾਠ ਕੀਤੇ ਨੇ। ਗਿਣਤੀ ਸ਼ੁਰੂ ਹੋ ਗਈ ਨਾ, ਪਿਛਲੇ ਦਿਹਾੜੇ 'ਚ ਮੈਂ ਅਰਜ਼ ਕੀਤੀ ਸੀ ਇੱਕ ਵਾਰ ਕਿ ਗਿਣਤੀ ਮਨੁੱਖ ਉਹ ਕਰਦਾ ਜਿਸ ਨੇ ਉਹਦਾ ਇਵਜ਼ਾਨਾ ਲੈਣਾ ਹੋਵੇ, ਜਿਹਨੇ ਕੀਮਤ ਵੱਟਣੀ ਹੋਵੇ। ਮੈਂ ਕਰਜ਼ ਕੀਤੀ ਸੀ, ਵਪਾਰੀ ਮਨੁੱਖ ਜਿਹੜਾ ਹੈ ਉਹ ਸ਼ਾਮਾਂ ਨੂੰ ਗਿਣਤੀ ਕਰਦਾ ਮੈਂ ਕਿੰਨੀ ਇਨਵੈਸਟਮੈਂਟ ਕੀਤੀ ਸੀ, ਕਿੰਨੀ ਮੇਰੀ ਰਿਟਰਨ ਹੈ, ਕਿੰਨਾ ਮੈਨੂੰ ਲਾਭ ਹੋਇਆ, ਕਿੰਨਾ ਮੈਨੂੰ ਨੁਕਸਾਨ ਹੋਇਆ, ਇਹ ਸਾਰਾ ਹਿਸਾਬ ਕਿਤਾਬ ਸਾਰੇ ਅੰਕੜੇ ਉਹ ਆਪਣੀ ਰੋਕੜ ਜੋੜਦਾ। ਕਿਉਂ? ਕਿਉਂਕਿ ਉਹ ਬਦਲੇ ਵਿੱਚ ਕੁਛ ਚਾਹੁੰਦਾ, ਪ੍ਰੋਫਿਟ ਚਾਹੁੰਦਾ, ਉਹਨੂੰ ਲੋੜ ਪ੍ਰਤੀਤ ਹੁੰਦੀ ਹੈ। ਪਰ ਗੁਰੂ ਕਹਿੰਦੇ ਨੇ ਮੈਨੂੰ ਤੇ ਉਹ ਭਗਤੀ ਚਾਹੀਦੀ ਜਿਹਦੇ ਵਿੱਚ ਹੋਵੇ ਕਰਮ ਕਰਤ ਹੋਵੇ ਨੇ ਕਰਮ ਕਰ ਰਿਹਾ, ਕਹਿੰਦਾ ਕੁਛ ਵੀ ਨਹੀਂ ਕਰ ਰਿਹਾ, ਗਿਣੇਗਾ ਕਿਵੇਂ? ਜਦੋਂ ਕੁਛ ਕਰਨ ਤੋਂ ਬਾਅਦ ਉਹਨੇ ਕਹਿਣਾ ਮੈਂ ਕੁਛ ਵੀ ਨਹੀਂ ਕਰ ਰਿਹਾ, ਜਦੋਂ ਉਹਦੇ ਅੰਦਰ ਦਾ ਅਹਿਸਾਸ ਹੈ ਕਿ ਮੈਂ ਕੁਛ ਵੀ ਨਹੀਂ ਕਰ ਰਿਹਾ, ਇਹ ਹੈ ਨਿਮਰਤਾ ਦੀ ਭਗਤੀ। ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੰਬੰਧ ਵਿੱਚ ਬੜੀ ਪ੍ਰਚਲਿਤ ਭਾਈ ਸਾਹਿਬ ਭਾਈ ਗੁਰਦਾਸ ਦੀ ਤੁੱਕ ਪੜ੍ਹਨੇ ਆ। ਬਾਬੋ ਪੈਂਦਾ ਸੱਚ ਖੰਡ, ਬਾਬੋ ਪੈਂਦਾ ਸੱਚ ਖੰਡ, ਤੇ ਉੱਥੋਂ ਲਿਆ ਕੀ? ਨੌ ਨਿਦ ਨਾਮ ਗਰੀਬੀ ਪਾਈ, ਨਹੀਂ ਤਾਂ ਖਿਆਲ ਕਰਿਓ ਐਸਾ ਵੀ ਹੋ ਸਕਦਾ ਹੈ ਕਿ ਅਣਕ ਤਪੱਸਿਆ ਕਰੇ ਅਹੰਕਾਰ। ਅਸੀਂ ਅੱਜ ਦੇ ਜ਼ਮਾਨੇ ਅੰਦਰ ਬੜੇ ਦੇਖਣੇ ਹਾਂ, ਆ ਜਿੰਨੇ ਪੁਰਾਣੀ ਹਿਸਟਰੀ ਵਿੱਚ ਵੀ ਤੁਸੀਂ ਦੇਖੋ, ਹਿੰਦੂ ਮਿਥਿਹਾਸ ਵਿੱਚ ਜਿੰਨੇ ਜੋਗੀ ਜਤੀ ਤਪੀ ਜੰਗਲਾਂ ਵਿੱਚ ਬੈਠ ਕੇ ਤਪ ਕਰਨ ਵਾਲੇ ਰਿਸ਼ੀ ਮੁਨੀ ਵਰਿਆਂ ਤਪ ਕਰਦੇ ਸਨ, ਉਹ ਇੱਕ ਦੂਜੇ ਨੂੰ ਵਰ ਸਰਾਪ ਵਿੱਚ ਹੀ ਟਾਈਮ ਲਗਾ ਦਿੰਦੇ ਸਨ, ਵਰ ਸਰਾਪ। ਅਤੇ ਅਸੀਂ ਵੀ
ਇੱਕ ਭਰਮ ਭੁਲੇਖੇ ਵਿੱਚ ਅੱਜ ਕੱਲ੍ਹ ਸਾਧੂ ਦੀ ਕਿਸੇ ਸੰਤ ਦੀ ਉਪਮਾ ਇਸੇ ਗੱਲ 'ਤੇ ਨਿਰਭਰ ਕਰਨੇ ਹਾਂ ਭਲਾ ਉਹ ਕਿਸੇ ਨੂੰ ਕਿੰਨੇ ਕੁ ਸਰਾਪ ਦਿੰਦਾ, ਕਿੰਨੇ ਕੁ ਵਰ ਦਿੰਦਾ। ਫਲਾਣੇ ਦੇ ਵਰ ਨਾਲ ਮੈਨੂੰ ਆਹ ਚੀਜ਼ ਮਿਲੀ ਹੈ। ਜਿਹੜਾ ਵਰ ਸਰਾਪ ਦਿੰਦਾ ਨਾ, ਇਹਦਾ ਮਤਲਬ ਉਹ ਆਪਣੀ ਕਿਸੇ ਭਗਤੀ ਜਾਂ ਤਪੱਸਿਆ ਜੇ ਹੋਵੇ ਵੀ ਤਾਂ ਉਹਦੀ ਸ਼ਕਤੀ 'ਤੇ ਅਭਿਮਾਨ ਕਰਦਾ, ਮੈਂ ਕਿਸੇ ਨੂੰ ਕੁਝ ਦੇ ਸਕਣਾ। ਅਜਾ ਦੇ ਸਕਣ ਵਾਲਾ ਨਾ, ਇਹ ਕਰਮ ਕਰਤ ਹੋਵੇ ਨਿਕਰਮ ਨਹੀਂ ਬਣ ਦਿੰਦਾ। ਇਸ ਲਈ ਉਹਨਾਂ ਦਾ ਧਰਮ ਨਿਰਮਲ ਨਹੀਂ ਰਹਿੰਦਾ। ਕਿਸ ਵੈਸ਼ਨੋ ਕਾ ਨਿਰਮਲ ਧਰਮ। ਗੁਰੂ ਇੱਕ ਬੜਾ ਖੂਬਸੂਰਤ ਅਤੇ ਬੜੀ ਸੋਝ ਨਾਲ ਐਸਾ ਸੰਕੀਰਨ ਬੜਾ ਬਰੀਕੀ ਦਾ ਰਸਤਾ ਫੁਰਮਾ ਰਹੇ ਨੇ। ਕਹਿੰਦੇ ਨੇ ਭਲਿਆ, ਜੇ ਤੂੰ ਜ਼ਬਾਨ ਦੀ ਗਿਣਤੀ ਮਿਣਤੀ ਦੇ ਲਫਜ਼ਾਂ ਦੇ ਨਾਮ ਦੇ ਦੁਆਲੇ ਜੀਵਨ ਗੁਜ਼ਾਰਦਾ ਰਹੇਗਾ, ਅੱਗੇ ਨਹੀਂ ਵੱਧ ਸਕੇਗਾ, ਤਾਂ ਇਉਂ ਹੀ ਹੈ। ਪੌੜੀਆਂ ਤਾਂ ਇਹੋ ਹੀ ਨੇ, ਪਰ ਖਲੋਤਾ ਪਹਿਲੇ ਸਟੈਪ ਤੇ, ਅਜੇ ਚੜ੍ਹਿਆ ਨਹੀਂ। ਪੌੜੀਆਂ ਇਹੋ ਹੀ ਨੇ, ਪਰ ਅਜੇ ਪਹਿਲੇ ਸਟੈਪ ਤੇ ਖਲੋਤੇ, ਚੜ੍ਹੀਏ ਨਹੀਂ। ਤੇ ਜਦੋਂ ਅਵਸਥਾ ਉੱਚੀ ਉੱਠੇਗੀ, ਉਦੋਂ ਕਰਮੇ ਨਾਸ ਹੋ ਜਾਏਗਾ। ਗਿਆਨੇ ਕਰਨ ਕਰਮ ਅਭਿਆਸ, ਗਿਆਨ ਭਇਆ ਤੋ ਕਰਮੇ ਨਾਸ, ਉੱਥੇ ਕਰਮ ਕਰਤ ਹੋਵੇ ਨੇ ਕਰਮ ਹੋ ਜਾਏਗਾ। ਤੇ ਜ਼ਬਾਨ ਨਾਲ ਕੀਤਾ ਹੋਇਆ ਨਾਮ ਜਿਹੜਾ ਉਹ ਕਰਮ ਹੈ, ਕਿਉਂਕਿ ਸਰੀਰ ਨਾਲ ਜੋ ਕੁਝ ਵੀ ਕੰਮ ਕੀਤਾ ਜਾਂਦਾ ਉਹ ਕਰਮ ਹੈ। ਗੁਰੂ ਕਹਿੰਦੇ ਜਿੰਨੀ ਦੇਰ ਤੇਰੀ ਅਵਸਥਾ ਵਿੱਚ ਸ਼ਾਮਿਲ ਨਹੀਂ ਹੋ ਜਾਂਦਾ ਉਹਨੂੰ ਸਹਿਜ ਭਗਤੀ ਕਹਿੰਦੇ ਨੇ, ਜਿਹੜੀ ਕਰਮ ਦੇ ਰੂਪ ਵਿੱਚ ਆਪ ਕਰਨੀ ਨਾ ਪਵੇ ਤੇ ਹੋ ਹੀ ਜਾਏ। ਕੀਤੀ ਸੀ ਜੀਵਨ ਉਹੀ ਹੈ ਜਿਹੜਾ ਆਪਣੇ ਆਪ ਸਹਿਜ ਵਿੱਚ ਹੋਵੇ। ਤੇ ਐਗਜ਼ਾਮਪਲ ਵਜੋਂ ਅਰਜ਼ ਕੀਤੀ ਸੀ, ਸਾਹ ਲੈਂਦੇ ਹਾਂ, ਕਦੀ ਸੋਚ ਕੇ ਲਿਆ ਕਿ ਇੰਨੀ ਦੇਰ ਬਾਅਦ ਸਾਹ ਲੈ ਲਈਏ, ਹੁਣ ਦੇਰ ਹੋ ਗਈ, ਸਾਹ ਲੈ ਲਈਏ, ਆਪਣੇ ਆਪ ਲਈ ਜਾਣ, ਗੱਲਾਂ ਵੀ ਕਰੀ ਜਾਂਦੇ ਹਾਂ, ਕੰਮ ਵੀ ਕਰੀ ਜਾਂਦੇ, ਈਵਨ ਬੇਫਿਕਰ ਹੋ ਕੇ ਸੌਂ ਜਾਈਦਾ ਹੈ ਇਸ ਖਿਆਲੋਂ ਵੀ ਸਾਹ ਆਪਣੇ ਆਪ ਹੀ ਚੱਲੀ ਜਾਂਦਾ। ਨਹੀਂ ਤਾਂ ਸੁੱਤਿਆਂ ਸਾਨੂੰ ਫਿਕਰ ਹੋਣਾ ਚਾਹੀਦਾ, ਅਸੀਂ ਸੌਂ ਗਏ ਤਾਂ ਸਾਹ ਕੌਣ ਲਵੇਗਾ, ਸਾਹ ਜੀਵਨ। ਪਰ ਜਦੋਂ ਸਹਿਜ ਦਾ ਸਾਹ ਖਤਮ ਹੋ ਜਾਏ, ਰੱਬ ਵੱਲੋਂ ਪ੍ਰਭੂ ਵੱਲੋਂ ਸਹਿਜ ਰੂਪ ਵਿੱਚ ਜੀਵਨ ਦਾ ਦਿੱਤਾ ਹੋਇਆ ਸਾਹ ਖਤਮ ਹੋਣ ਵਾਲਾ ਹੋਵੇ, ਅਸੀਂ ਕਈ ਵਾਰ ਫਿਰ ਆਕਸੀਜਨ ਲਗਾਉਂਦੇ ਹਾਂ। ਕਈਆਂ ਨੂੰ ਆਕਸੀਜਨ ਲਗਾਇਆ ਜਾਂਦਾ, ਦਿਨ ਦਾ ਆਕਸੀਜਨ ਵੀ ਸਾਹ ਹੀ ਹੈ, ਪਰ ਉਹ ਕਿਉਂਕਿ ਸਹਿਜ ਦਾ ਸਾਹ ਨਹੀਂ, ਇਸ ਵਾਸਤੇ ਡਾਕਟਰ ਨੂੰ ਉੱਥੇ ਨਿਸ਼ਚਿਤ ਕਰਨਾ ਪੈਂਦਾ ਵੀ ਇਹਨੂੰ ਕਿੰਨਾ ਕੁ ਆਕਸੀਜਨ ਦੇਣਾ ਹੈ। ਮਿੱਤਰ ਗਿਆ, ਉਹਨੂੰ ਨਿਸ਼ਚਿਤ ਕਰਨਾ ਪੈਂਦਾ ਕਿੰਨਾ ਕੁ ਸਾਹ ਦੇਣਾ ਹੈ, ਉਹ ਸਹਿਜ ਦਾ ਸਾਹ ਨਹੀਂ। ਇਸ ਲਈ ਇਹੋ ਕਾਰਨ ਹੈ ਕਿ ਉਹ ਜੀਵਨ ਵੀ ਨਹੀਂ। ਜੇ ਕੋਈ ਉਸ ਆਕਸੀਜਨ ਦੇ ਸਾਹ 'ਤੇ ਜੀਵਨ ਨੂੰ ਜੀਵਨ ਮੰਨ ਲੈ ਤਾਂ ਦੁਨੀਆਂ ਅੰਦਰ ਮਰੇ ਕੋਈ ਨਾ, ਆਕਸੀਜਨ ਦੇ ਸਿਲੰਡਰ ਨਾਲ ਹੀ ਚੁੱਕੀ ਫਿਰਨ, ਉਹ ਸਾਹ ਨਹੀਂ, ਉਹ ਜੀਵਨ ਨਹੀਂ, ਜੀਵਨ ਸਹਿਜ ਹੈ। ਉਹ ਭਲਿਆ, ਜੇ ਤੇਰਾ ਜੀਵਨ ਸਹਿਜ ਹੈ ਤਾਂ ਭਗਤੀ ਵੀ ਸਹਿਜ ਹੈ। ਜਿਹੜਾ ਕਰਮ ਤੂੰ ਆਪ ਕਰੇ, ਕੋਸ਼ਿਸ਼ ਕਰੇਂਗੇ ਵੀ ਮੈਂ ਆਹ ਕੰਮ ਕਰਾਂ, ਮੈਂ ਇੰਨੇ ਪਾਠ ਕਰ ਲਵਾਂ, ਮੈਂ ਇੰਨੇ ਸੁਖਮਣੀ ਸਾਹਿਬ ਦੇ ਪਾਠ ਕਰ ਲਵਾਂ, ਇੰਨੀਆਂ ਮਾਲਾਂ ਕਰ ਲਵਾਂ, ਗੁਰੂ ਕਹਿੰਦੇ ਨੇ ਇਹਦੇ ਵਿੱਚੋਂ ਤਰੀਕ ਹੋਵੇਂ ਪੈਦਾ ਹੋਏਗੀ। ਅਜੇ ਤੂੰ ਜੀਵਨ ਨੂੰ ਸਹਿਜ ਵਿੱਚ, ਭਗਤੀ ਨੂੰ ਸਹਿਜ ਵਿੱਚ ਨਹੀਂ ਦੇ ਗਿਆ ਕਿ ਤੈਨੂੰ ਪਤਾ ਹੋਵੇ ਮੈਂ ਕੁਛ ਵੀ ਕਰ ਰਿਹਾ ਕਿ ਨਹੀਂ ਕਰ ਰਿਹਾ। ਅੰਦਰ ਸੁਖਮਣੀ ਸਾਹਿਬ ਦੀ ਜਿਹੜੀ ਰਹਿਮਤ ਹੈ ਨਾ, ਜੋ ਨੇ ਗੁਰੂ ਨੇ ਬਖਸ਼ੀ, ਉਹ ਜੀਵਨ ਦੇ ਰੂਪ ਵਿੱਚ ਬਣ ਜਾਏ। ਜੋ ਜਪਜੀ ਵਿੱਚ ਗੁਰੂ ਨੇ ਜੀਵਨ ਬਖਸ਼ਿਆ ਉਹ ਜੀਵਨ ਦੇ ਰੂਪ ਵਿੱਚ ਬਣ ਜਾਏ, ਤੇਰੇ ਸਹਿਜ ਵਿੱਚ ਜਪਜੀ ਸ਼ਾਮਿਲ ਹੋ ਜਾਏ, ਤੇਰੇ ਸਹਿਜ ਵਿੱਚ ਸੁਖਮਣੀ ਸ਼ਾਮਿਲ ਹੋ ਜਾਏ, ਤੇਰੇ ਸਹਿਜ ਵਿੱਚ ਨਾਮ ਸ਼ਾਮਿਲ ਹੋ ਜਾਏ। ਤੈਨੂੰ ਇਹ ਅਹਿਸਾਸ ਨਾ ਹੋਵੇ ਕਿ ਮੈਂ ਕੁਝ ਕਰ ਰਿਹਾ। ਜਿਸ ਦਿਨ ਤੈਨੂੰ ਅਹਿਸਾਸ ਹੋ ਗਿਆ ਮੈਂ ਕੁਝ ਕਰ ਰਿਹਾ, ਫਿਰ ਤਾਂ ਮੈਂ ਆ ਗਈ, ਭਾਵੇਂ ਇਹ ਹੀ ਅਹਿਸਾਸ ਹੋਇਆ ਕਿ ਮੈਂ ਮਾਲਾਂ ਫੇਰ ਰਿਹਾ, ਤਦ ਵੀ ਹੋਮੇ ਆ ਗਈ। ਇਸ ਲਈ ਖਿਆਲ ਕਰੀ, ਸਤਿਗੁਰੂ ਕਹਿਣ ਲੱਗੇ ਜਿਹੜਾ ਆਦਮੀ, ਜਿਹੜਾ ਵਿਅਕਤੀ ਪਹਿਲੇ ਸਟੈਪ 'ਤੇ ਖਲੋਤਾ ਹੈ, ਉਹਨੂੰ ਖੰਭ 'ਤੇ ਲੱਗੇ ਨੇ ਉੱਤਾਂ ਚੜ੍ਹਨ ਦੇ। ਆਹ ਇੱਕ ਲਫ਼ਜ਼ ਫਿਰ ਸਮਝਣਾ ਹੈ, ਉਹਨੂੰ ਖੰਭ 'ਤੇ ਲੱਗੇ ਨੇ, ਖੰਭ ਹੁੰਦੇ ਉੱਡਣ ਵਾਸਤੇ, ਪਰ ਹਰ ਇੱਕ ਖੰਭ ਦੀ ਉਡਾਰੀ ਕੁਝ ਥੋੜ੍ਹਾ ਹੁੰਦੀ ਹੈ, ਆਹ ਫਰਕ ਹੈ। ਬਲਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਥਾਂ ਬੜੀ ਖੂਬਸੂਰਤ ਐਗਜ਼ਾਮਪਲ ਦਿੱਤੀ ਉਹਨੇ, ਕਹਿਣ ਲੱਗੇ, ਚੜ੍ਹ ਕੇ ਘੋੜੜੇ ਕੁੰਦੇ ਪਕੜੇ, ਖੁੰਡੀ ਦੀ ਖਿਡਾਰੀ
ਹੰਸਾਂ ਸੇਤੀ ਚਿੱਤ ਉਲਾਸੇ ਕੁੱਕੜ ਦੀ ਉਡਾਰੀ। ਗੁਰਬਾਣੀ ਵਿੱਚ ਇੱਕ ਸਵਾਲ ਕਰਦਾ ਗਿਆ, ਖੂੰਡੀ ਦੀ ਖੇਡ ਜਿਹੜੀ ਹੈ ਨਾ, ਇਹ ਪੁਰਾਤਨ ਖੇਡਾਂ ਵਿੱਚੋਂ ਇੱਕ ਐਸੀ ਖੇਡ ਵੀ ਹੈ ਜਿਹੜੀ ਆਮ ਖੂੰਡੀ ਦੀ ਜਿਹੜੀ ਧਰਤੀ 'ਤੇ ਦੌੜ ਕੇ, ਜਿਹਨੂੰ ਆਪਾਂ ਹਾਕੀ ਕਹਿ ਦਿੰਦੇ ਅੱਜ ਦੇ ਜ਼ਮਾਨੇ ਅੰਦਰ, ਇਹ ਨਹੀਂ ਇਹਦੇ ਤੋਂ ਵੱਖਰੀ ਕਿਸਮ ਦੀ ਸੀ। ਜਿਹੜਾ ਕੋਈ ਚੰਗਾ ਐਕਸਪਰਟ ਘੋੜ ਸਵਾਰ ਹੁੰਦਾ ਸੀ, ਘੋੜ ਸਵਾਰ ਅਤੇ ਬੇਫਿਕਰੀ ਨਾਲ ਘੋੜ ਸਵਾਰੀ ਕਰ ਸਕਦਾ ਸੀ, ਉਹ ਘੋੜੇ 'ਤੇ ਚੜ੍ਹ ਕੇ ਲੰਬੇ ਹੈਂਡਲ ਵਾਲੀ ਖੂੰਡੀ ਫੜ ਕੇ ਉਸ ਗੇਂਦ ਨੂੰ, ਉਸ ਬਾਲ ਨੂੰ ਘੋੜੇ ਦੀ ਦੌੜ ਨਾਲ ਚੱਲਦਾ ਚੱਲਦਾ ਹੀ ਚਲਾਉਂਦਾ ਸੀ। ਇਸ ਕਿਸਮ ਦੀਆਂ ਪੋਲੋ ਖੇਡਾਂ ਜਾਂ ਇਸ ਕਿਸਮ ਦੀਆਂ ਗੇਮਾਂ ਵਿੱਚ ਹੀ ਆਪਣੇ ਅਜੇ ਤੱਕ ਵੀ ਜਦੋਂ ਕਦੀ ਜਾਓ ਛੱਤੀਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਹੋਲੇ ਮਹੱਲੇ 'ਤੇ, ਅਤੇ ਨਿਹੰਗਾਂ ਸਿੰਘਾਂ ਕੋਲ ਜਿਨ੍ਹਾਂ ਕੋਲ ਇਸ ਕਿਸਮ ਦਾ ਤਜਰਬਾ ਹੈ, ਉਹ ਕਿੱਲੇ ਕੱਢਦੇ ਨੇ, ਦੂਰੋਂ ਨੇਜ਼ਾ ਲੈ ਕੇ ਆਉਂਦੇ ਨੇ, ਘੋੜੇ 'ਤੇ ਸਵਾਰ ਦੌੜੇ ਆਉਂਦੇ, ਨੇਜ਼ਾ ਪੁੱਕਦੇ ਨੇ, ਲੈ ਜਾਂਦੇ। ਸੋ ਇਹ ਸਾਰੀਆਂ ਗੇਮਾਂ ਇਸ ਕਿਸਮ ਦੀਆਂ ਨੇ। ਹੁਣ ਘੋੜੇ ਉੱਤੇ ਚੜ੍ਹ ਕੇ ਖੂੰਡੀ ਦੇ ਖਿਡਾਰੀ ਉਹ ਖੇਡ ਸਕਦਾ ਜਿਹੜਾ ਆਦਮੀ ਘੋੜ ਸਵਾਰੀ ਦਾ ਪਹਿਲਾਂ ਐਕਸਪਰਟ ਹੋਵੇ, ਇੰਨੀ ਬੇਫਿਕਰੀ ਨਾਲ ਘੋੜ ਸਵਾਰੀ ਕਰਦਾ ਹੋਵੇ ਕਿ ਉਹਨੂੰ ਬਿਲਕੁਲ ਡਰ ਨਾ ਲੱਗਦਾ ਹੋਵੇ ਕਿ ਮੈਂ ਘੋੜੇ ਤੋਂ ਡਿੱਗ ਪਵਾਂਗਾ। ਗੁਰੂ ਕਹਿੰਦੇ ਨੇ ਕਿੱਡੀ ਅਜੀਬ ਗੱਲ ਹੈ। ਕੁੰਦਾ ਕਹਿੰਦੇ ਨੇ ਇੱਕ ਹੈਂਡਲ ਨੂੰ, ਹੱਥੇ ਨੂੰ, ਜਿਹੜਾ ਕਾਠੀ ਦੇ, ਕਦੀ ਤੁਸੀਂ ਦੇਖੋ ਹੋਵੇਗਾ ਜਦੋਂ ਘੋੜੇ 'ਤੇ ਕਾਠੀ ਪਾਉਂਦੇ, ਉਹਨੂੰ ਕਾਠੀ ਪੁਰਾਣੀ, ਉਹਦੇ ਅੱਗੇ ਇੱਕ ਕੁੰਦਾ ਬਣਿਆ ਹੁੰਦਾ ਹੈ ਦਸਤਾ ਜੇ, ਹੈਂਡਲ ਜੇ, ਉਹਨੂੰ ਹੱਥ ਪਾ ਕੇ ਬੱਚੇ ਜਾਂ ਜਿਹੜੇ ਸਧਾਰਨ ਪਹਿਲੇ ਦਿਨ ਕੁਝ ਦਿਨ ਸਫ਼ਰ ਕਰਨ ਵਾਲੇ ਨੇ ਘੋੜੇ ਸਵਾਰ, ਉਹਨੂੰ ਹੱਥ ਪਾਉਂਦੇ ਨੇ ਕਿਤੇ ਡਿੱਗ ਨਾ ਪਈਏ। ਪਰ ਜਦੋਂ ਐਕਸਪਰਟ ਹੋ ਜਾਂਦਾ ਫਿਰ ਉਹਨੂੰ ਹੱਥ ਪਾਉਣ ਦੀ ਲੋੜ ਨਹੀਂ ਪੈਂਦੀ, ਫਿਰ ਉਹਨਾਂ ਨੂੰ ਕੁੰਦੇ ਨੂੰ ਹੱਥ ਪਾ ਕੇ ਨਹੀਂ ਬੈਠਣਾ ਪੈਂਦਾ, ਸਹਾਰੇ ਦੀ ਲੋੜ ਨਹੀਂ ਹੁੰਦੀ, ਡਰ ਨਹੀਂ ਨਾ ਰਹਿੰਦਾ ਵੀ ਡਿੱਗ ਪਾਉਂਦੇ। ਗੁਰੂ ਕਹਿੰਦੇ ਕਿਹੜੀ ਅਜੀਬ ਗੱਲ, ਘੋੜੇ 'ਤੇ ਚੜ੍ਹਦਾ ਅਤੇ ਕੁੰਦੇ ਨੂੰ ਫੜ ਕੇ ਬੈਠਾ ਵੀ ਕਿਤੇ ਡਿੱਗ ਨਾ ਪਵਾਂ, ਅਤੇ ਖੇਡਣਾ ਚਾਹੁੰਦਾ ਖੂੰਡੀ ਦੀ ਖੇਡ, ਖੂੰਡੀ ਦੀ ਖੇਡ ਖੇਡਣਾ ਚਾਹੁੰਦਾ, ਘੋੜ ਸਵਾਰੀ ਆਉਂਦੀ ਨਹੀਂ, ਜੇ ਬਹਿੰਦਾ ਤਾਂ ਇੰਨਾ ਪੈ ਡਰਦਾ ਕੁੰਦੇ ਨੂੰ ਫੜ ਕੇ ਬੈਠਾ ਕਿਤੇ ਡਿੱਗ ਨਾ ਪਵਾਂ, ਚੜ੍ਹ ਕੇ ਘੋੜੇ ਕੁੰਦੇ ਪਕੜੇ ਖੂੰਡੀ ਦੀ ਖਿਡਾਰੀ, ਹੰਸਾ ਸੇਤੀ ਚਿੱਤ ਉਲਾਸੇ, ਸ਼ਰਤਾਂ ਭਲੇ ਆਉਂਦਾ ਹੰਸਾਂ ਨਾਲ ਵੀ ਤੁਹਾਡੇ ਬਰਾਬਰ ਮੈਂ ਉੱਡ ਸਕਣਾ, ਜਿੱਥੇ ਤੁਹਾਡੀ ਪਹੁੰਚ ਹੈ ਉੱਥੇ ਮੈਂ ਵੀ ਪਹੁੰਚ ਸਕਣਾ, ਪਰ ਖੰਭਣੇ ਕੁੱਕੜ ਦੀ ਉਡਾਰੀ ਵਾਲੇ, ਹੰਸਾਂ ਸੇਤੀ ਚਿੱਤ ਉਲਾਸੇ ਕੁੱਕੜ ਦੀ ਉਡਾਰੀ। ਹੁਣ ਆਖਰ ਕੁੱਕੜ ਕੋਲ ਵੀ ਤਾਂ ਖੰਭਣੇ ਅਤੇ ਹੰਸਾਂ ਕੋਲ ਵੀ ਖੰਭਣੇ, ਲੇਕਿਨ ਖੰਭਾਂ ਵਿੱਚ ਫਰਕ ਹੈ ਨਾ। ਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਜ਼ਬਾਨੋਂ ਜ਼ਬਾਨੋਂ ਕੇਵਲ ਨਾਮ ਜਪਣ ਵਾਲੇ ਅਤੇ ਹਿਰਦੇ ਵਿੱਚ ਨਾਮ ਵਸਾ ਕੇ ਜੀਵਨ ਨੂੰ ਨਾਮ ਰੂਪੀ ਗੁਣਾਂ ਦਾ ਰੂਪ ਬਣਾ ਲੈਣ ਵਿੱਚ ਕੋਈ ਫਰਕ ਹੈ, ਬਸ ਆਹ ਫਰਕ ਸਮਝ ਲੈ। ਉਹ ਪੌੜੀ ਦਾ ਥੱਲੇ ਵਾਲਾ ਸਟੈਪ ਹੈ, ਉਹ ਪੌੜੀ ਵਾਲਾ ਉੱਪਰ ਵਾਲਾ ਸਟੈਪ। ਹੁਣ ਥੱਲੇ ਵਾਲੇ ਸਟੈਪ 'ਤੇ ਖਲੋਤਾ ਹੋਇਆ ਕੋਈ ਜਿਹਦਾ ਜੀਵਨ ਹੀ ਨਾਮ ਬਣ ਗਿਆ, ਜਿਹਦਾ ਜੀਵਨ ਹੀ ਪ੍ਰਭੂ ਦੇ ਗੁਣ ਬਣ ਗਿਆ, ਜਿਹੜਾ ਨਾਮ ਰੂਪੀ ਗੁਣਾਂ ਦਾ ਧਾਰਨੀ ਹੋ ਕੇ ਉਹਦੇ ਵਿੱਚ ਆਪਣੇ ਆਪ ਨੂੰ ਸਮੋ ਬੈਠਾ ਹੈ, ਉਹਦਾ ਕੋਈ ਕਰਮ ਐਸਾ ਨਹੀਂ, ਕੋਈ ਜੀਵਨ ਦਾ ਪਹਿਲੂ ਐਸਾ ਨਹੀਂ ਜਿਹਦੇ ਵਿੱਚੋਂ ਪ੍ਰਭੂ ਦੇ ਗੁਣ ਨਾ ਪ੍ਰਗਟ ਹੁੰਦੇ ਹੋਣ। ਉਹਦਾ ਮੁਕਾਬਲਾ ਕੋਈ ਹੱਥ ਵਿੱਚ ਮਾਲਾਂ ਫੜ ਕੇ ਕਰੀ ਜਾਏ ਅਤੇ ਆਖੇ ਨਹੀਂ ਮੈਂ ਤੇਰੇ ਨਾਲੋਂ ਘੱਟ ਨਹੀਂ, ਅਸਲ ਸੰਤ ਤਾਂ ਇਹ ਹੈ ਜਿਹਦੇ ਗਲ ਵਿੱਚ ਮਾਲਾਂ ਪਾਈ ਹੋਈ ਹੈ, ਇੱਕ ਹੱਥ ਵਿੱਚ ਵੀ ਸਿਮਰਨਾ ਫੜਿਆ ਹੋਇਆ ਹੈ। ਗੁਰੂ ਕਹਿਣ ਲੱਗੇ ਜਦੋਂ ਮੈਂ ਉਹਦੇ ਵੱਲ ਦੇਖਣਾ ਤੇ ਮੈਂ ਕੀ ਸਮਝਣਾ, ਸੁਣ ਗੱਲਾਂ ਆਕਾਸ਼ ਕੀ, ਕਹਿਣ ਲੱਗੇ ਭਲਿਆ ਪੌੜੀਆਂ ਨੇ ਰਾਹ ਹੋਈ ਹੈ, ਜ਼ਬਾਨ ਤੋਂ ਨਾਮ ਜਪਣਾ ਪਹਿਲਾ ਸਟੈਪ ਹੈ, ਅਗਾਂਹ ਚੜ੍ਹ, ਜੇ ਚੜ੍ਹੇਗਾ ਤਾਂ ਉਹ ਪਰਮਾਤਮਾ ਜਿਹੜਾ ਉੱਪਰ ਰਹਿੰਦਾ ਹੈ ਉੱਥੋਂ ਤੱਕ ਤੇਰੀ ਪਹੁੰਚ ਹੋ ਜਾਏਗੀ, ਚੜ੍ਹਿਆ ਹੋਏ 21 ਉਸ ਇੱਕ ਈਸ਼ਵਰ ਪਰਮਾਤਮਾ ਨਾਲ ਤੇਰਾ ਮੇਲ ਹੋ ਜਾਏਗਾ, ਪਰ ਚੜ੍ਹਿਆ ਤਾਂ ਪਹਿਲੇ ਸਟੈਪ 'ਤੇ ਖਲੋਤੇ ਨਹੀਂ, ਅਵਸਥਾ ਨੂੰ, ਨਾਮ ਨੂੰ, ਗੁਣਾਂ ਨੂੰ ਹਿਰਦੇ ਵਿੱਚ ਅਤੇ ਹਿਰਦੇ ਵਿੱਚੋਂ ਮਨ ਬਚ ਕਰਮ ਵਿੱਚ ਅਤੇ ਮਨ ਬਚ ਕਰਮ ਤੋਂ ਜੀਵਨ ਰੂਪ ਵਿੱਚ ਧਾਰਨ ਕਰਕੇ ਵੇਖ, ਫਿਰ ਚੜ੍ਹਿਆ। ਪਰ ਤੂੰ ਤਾਂ ਘੰਟਾ ਅੱਧਾ ਘੰਟਾ ਹੱਥ ਵਿੱਚ ਮਾਲਾਂ ਫੜ ਕੇ ਬੈਠਣ ਨੂੰ, ਆਪਣੇ ਆਪ ਨੂੰ ਮਹਾਨਤਾ 'ਚ ਗਿਣ ਕੇ ਪ੍ਰਭੂ ਨਾਲ ਇੱਕ ਇਸ ਕਿਸਮ ਦਾ ਸਿਲਸਿਲਾ ਬਣਾਉਣਾ ਚਾਹੁੰਦਾ ਕਿ ਪ੍ਰਭੂ ਨੂੰ ਮੈਂ ਖੌਰੇ ਖਰੀਦ ਲਵਾਂਗਾ। ਭਲਿਆ ਖਰੀਦਦਾ ਉਹ ਹੈ ਜਿਹਦੇ ਮਨ ਵਿੱਚ ਇਹ ਹਉਮੈ ਹੋਵੇ ਕਿ ਮੇਰੇ ਕੋਲ ਕੀਮਤ ਹੈ, ਜਿਹੜਾ ਵੈਲਿਊ ਪਾਉਂਦਾ ਕਿ ਇੰਨੀਆਂ ਮਾਲਾਂ ਤੋਂ ਬਾਅਦ ਉਹ ਖੁਸ਼ ਹੋ ਜਾਂਦਾ ਹੈ। ਗੁਰੂ ਕਹਿੰਦੇ ਨੇ ਜਦੋਂ ਮੈਂ ਇਹ ਦੋ ਗੱਲਾਂ ਆਹਮੋ ਸਾਹਮਣੇ ਦੇਖਣਾ
ਤੇ ਮੈਨੂੰ ਇਉਂ ਦਿਸਦਾ ਹੈ, ਸੁਣ ਗੱਲਾਂ ਆਕਾਸ਼ ਕੀ, ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਕੀਟ ਕਹਿੰਦੇ ਨੇ ਕੀੜੇ ਨੂੰ, ਕੀੜੇ ਨੂੰ ਖੰਭ ਲੱਗ ਜਾ, ਉਹ ਕਹਿੰਦਾ ਖੰਭ ਤੇ ਮੈਨੂੰ ਵੀ ਲੱਗ ਗਏ ਨੇ, ਕੀ ਹੋਇਆ ਹੰਸ ਕੋਲ ਖੰਭ ਨੇ ਤਾਂ। ਪਰ ਉਹਨੂੰ ਇਹ ਪਤਾ ਨਹੀਂ ਉਹਦੇ ਖੰਭਾਂ ਵਿੱਚ ਤੇ ਮੇਰੇ ਖੰਭਾਂ ਵਿੱਚ ਬੜਾ ਫਰਕ ਹੈ। ਜਿਹੜਾ ਜੀਵਨ ਵਿੱਚ ਧਾਰਨ ਕਰ ਲੈਂਦਾ ਪ੍ਰਭੂ ਦੇ ਗੁਣਾਂ ਨੂੰ, ਜਿਹੜਾ ਜ਼ਿੰਦਗੀ ਆਪਣੇ ਪ੍ਰਭੂ ਦੇ ਗੁਣਾਂ ਦੇ ਵਿੱਚ ਲਬਰੇਜ਼ ਕਰਕੇ ਉਹਦਾ ਰੂਪ ਹੋ ਜਾਂਦਾ ਹੈ, ਉਹਦੇ ਵਿੱਚ ਤੇ ਕੇਵਲ ਮਾਲਾਂ ਫੇਰਨ ਵਾਲੇ ਵਿੱਚ ਬੜਾ ਫਰਕ ਹੈ। ਹਾਂ, ਰਸਤਾ ਇਹੋ ਹੀ ਹੈ, ਇਹ ਸਟੈਪ ਇਗਨੋਰ ਨਹੀਂ ਕਰਨਾ, ਛੱਡਣਾ ਨਹੀਂ, ਪਰ ਇਹਦੇ ਤੋਂ ਅਗਾਂਹ ਵੀ ਲੰਘਣਾ। ਜੋ ਕੁਝ ਜਿਹੜਾ ਪ੍ਰਭੂ ਦਾ ਨਾਮ ਸਿਮਰਨ ਗੁਣ ਅਸੀਂ ਮੂੰਹੋਂ ਜ਼ਬਾਨੋਂ ਆਖਣੇ ਆ, ਉਹਨੂੰ ਕੱਲ੍ਹ ਹਿਰਦੇ ਵਿੱਚ ਵੀ ਵਸਾਈਏ। ਪਿਛਲੇ ਦਿਹਾੜਿਆਂ 'ਚ ਵੀ ਇਸ ਲਈ ਅਰਜ਼ ਕੀਤੀ ਸੀ। ਇਹ ਖਿਆਲ ਕਰਿਓ, ਅਸੀਂ ਲਗਾਤਾਰ ਆਪਾਂ ਜਪਜੀ ਸਾਹਿਬ ਦਾ ਵਿਚਾਰ ਆਪਸ ਵਿੱਚ ਸਾਂਝਾ ਕੀਤਾ, ਗੁਰੂ ਦੀ ਬਖਸ਼ਿਸ਼ ਸਦਕਾ। ਦੇਖਣਾ ਤਾਂ ਇਹ ਹੈ ਭਲਾ ਇਸ ਸਾਰੇ ਵਿਚਾਰ ਨੂੰ ਸੁਣਨ ਤੋਂ ਬਾਅਦ, ਪੜ੍ਹਨ ਤੋਂ ਬਾਅਦ, ਭਲਾ ਅਸੀਂ ਹਿਰਦੇ ਵਿੱਚ ਕਿੰਨਾ ਕੁ ਧਾਰਨ ਕੀਤਾ। ਫੈਸਲਾ ਤਾਂ ਉਦੋਂ ਪਤਾ ਲੱਗਣਾ ਚੜ੍ਹੇ ਕਿੰਨਾ ਕੁ, ਅਸੀਂ ਤਾਂ ਸੁਣਿਆ ਤਾਂ ਖਲੋਤੇ ਹਾਂ, ਮੰਨੇ ਮਨ ਕੀਤਾ ਭਾਵ ਦੇ ਸਟੈਪ ਤਾਂ ਅੱਗੇ ਨੇ ਨਾ। ਗੁਰੂ ਕਹਿੰਦੇ ਨੇ ਪਹਿਲੇ ਸਟੈਪ 'ਤੇ ਖਲੋਤਾ ਹੋਇਆ ਕੋਈ ਮਨੁੱਖ ਜੇ ਆਖਰੀ ਮੰਜ਼ਿਲ ਤੱਕ ਪਹੁੰਚਣ ਵਾਲੇ ਕਿਸੇ ਨਾਲ ਮੁਕਾਬਲਾ ਕਰੇ ਤਾਂ ਗੁਰੂ ਕਹਿੰਦੇ ਨੇ ਮੈਨੂੰ ਇਉਂ ਦਿਸਦਾ, ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਜੋ ਪ੍ਰਿਆ ਮਾਨੇ, ਜੋ ਪ੍ਰਿਆ ਮਾਨੇ ਤਿੰਨ ਕੀ ਰੀਸਾਂ, ਕੂੜੇ ਮੂਰਖ ਕੀ ਹਠੀਸਾ। ਗੱਲੀ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੁੱਖ ਸੁੱਧਾ ਕਾਲੀਆਂ, ਬਾਹਰੋਂ ਚਿੱਟਵੀਆਂ ਰੀਸਾਂ ਕਰੇ ਤਿਨਾੜੀਆਂ, ਰੀਸਾਂ ਕਰੇ ਤਿਨਾੜੀਆਂ। ਜੋ ਸੇਵੇ ਦਰ ਖੜੀਆਂ, ਨਾਲ ਖਸਮੇ ਰੱਤੀਆਂ, ਜਿਹੜੀਆਂ ਦਰਵਾਜ਼ੇ 'ਤੇ ਪਹੁੰਚ ਗਈਆਂ ਨੇ, ਜਿਹੜੇ ਸਾਰੀਆਂ ਪੌੜੀਆਂ ਚੜ੍ਹ ਗਏ ਨੇ। ਇਹ ਬੜੀ ਉੱਚਾ ਹੋਵੇ ਕੋਈ, ਇਸ ਉੱਚੇ ਕੋ ਜਾਣੇ ਸੋਏ ਦੀ ਸ਼ਰਤ ਪੂਰੀ ਕਰ ਚੁੱਕੇ ਨੇ ਸਤ ਪੁਰਖ, ਜਿਹਨੇ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੇ, ਨਾਨਕ ਹਰ ਗੁਣ ਗਾਓ। ਗੁਰੂ ਕਹਿੰਦੇ ਨੇ ਉਹਦੀ ਰੀਸ ਨਾ ਕਰ, ਉਹ ਮਹਾਨ ਹੈ ਜਿਹੜਾ ਪ੍ਰਭੂ ਦੇ ਗੁਣ ਰੂਪੀ ਨਾਮ ਨੂੰ ਜੀਵਨ ਦਾ ਰੂਪ ਬਣਾ ਚੁੱਕਾ ਹੈ। ਗੁਰੂ ਕਹਿੰਦੇ ਨੇ ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਕਹਿਣ ਲੱਗੇ ਜਦੋਂ ਇਸ ਗੱਲ ਨੂੰ ਸਮਝ ਲਏਗਾ ਨਾ, ਫਿਰ ਤੇਰੇ ਮਨ ਵਿੱਚ ਉਹ ਗਿਣਤੀ ਮਿਣਤੀ ਵਾਲੀ ਹਉਮੈ ਨਹੀਂ ਆਏਗੀ ਕਿ ਮੈਂ ਇੰਨੀ ਵਾਰ ਇੰਨੀਆਂ ਲੱਖ ਜੇਬਾਂ ਨਾਲ ਇੰਨੀ ਵਾਰ ਅਤੇ ਇੰਨੀਆਂ ਮਾਲਾਂ ਅਤੇ ਇੰਨੇ ਪਾਠ ਕਰ ਲਵਾਂ ਅਤੇ ਮੈਂ ਪ੍ਰਭੂ ਨੂੰ ਖਰੀਦ ਸਕਣਾ। ਗੁਰੂ ਕਹਿੰਦੇ ਨਹੀਂ, ਫਿਰ ਤੇਰੀ ਹਉਮੈ ਖਤਮ ਹੋ ਜਾਏਗੀ। ਜਦੋਂ ਕਰਮ ਕਰਤ ਹੋਵੇ ਨੇ ਕਰਮ ਵੀ ਚਲਾ ਜਾਏਗਾ। ਜਦੋਂ ਜਿਵੇਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੰਬੰਧ ਵਿੱਚ ਆਇਆ ਹੈ, ਨੌਨਿਦ ਨਾਮ ਗਰੀਬੀ ਪਾਈ, ਜਦੋਂ ਦੋਨੋਂ ਚੀਜ਼ਾਂ ਅੰਦਰ ਆ ਜਾਣਗੀਆਂ ਤੇਰੇ ਮਨ ਵਿੱਚ ਫਿਰ ਹਉਮੈ ਨਹੀਂ ਰਹੇਗੀ। ਉਦੋਂ ਤੇਰੇ ਮਨ ਵਿੱਚ ਇੱਕ ਖਿਆਲ ਆਏਗਾ ਕਿ ਨਾਨਕ ਨਦਰੀ ਪਾਈ ਹੈ, ਇਹ ਤਾਂ ਪ੍ਰਭੂ ਹੀ ਰਹਿਮਤ ਕਰੇ। ਪਿਛਲੇ ਦਿਹਾੜਿਆਂ ਤੋਂ ਲਗਾਤਾਰ ਇਹ ਚੀਜ਼ ਚੱਲ ਰਹੀ ਹੈ ਕਿ ਗੁਰੂ ਨੇ ਸਿਮਰਨ ਸਿਖਾ ਕੇ, ਨਾਮ ਦੇ ਕੇ, ਚੰਗੇ ਗੁਣ ਦੇ ਕੇ, ਸੇਵਾ ਦੇ ਕੇ, ਸੁਚੱਜੇ ਰਾਹ ਬਖਸ਼ ਕੇ ਨਾਲ ਆਖਿਆ ਭਲਿਆ ਹਉਮੈ ਨਾ ਆਵੇ। ਆਖੀ ਜਦੋਂ ਕੁਛ ਕਰ ਲਵੇਂ ਉਦੋਂ ਇਹ ਨਾ ਆਖੀ ਮੈਂ ਕੁਛ ਕੀਤਾ, ਆਖੀ ਕਿ ਤੇਰੀ ਰਹਿਮਤ ਨਾਲ ਹੋਇਆ, ਜੇ ਤੂੰ ਨਾ ਕਰ ਬਖਸ਼ਿਸ਼ ਕਰ ਦੋ ਮੇਰੇ ਕੋਲ ਤਾਕਤ ਨਹੀਂ, ਮੈਂ ਕੁਛ ਕਰ ਲਵਾਂ। ਗੁਰੂ ਕਹਿਣ ਲੱਗੇ ਜਿਹੜੇ ਇਸ ਨੂੰ ਸਮਝ ਲੈਂਦੇ ਨੇ ਕਿ ਨਾਨਕ ਨਦਰੀ ਪਾਈ ਹੈ, ਇਹ ਤਾਂ ਉਹਦੀ ਨਦਰ ਰਹਿਮਤ ਨਾਲ, ਉਹਦੀ ਬਖਸ਼ਿਸ਼ ਨਾਲ ਹੀ ਇਹਨਾਂ ਪੌੜੀਆਂ 'ਤੇ ਚੜ੍ਹਿਆ ਜਾਂਦਾ। ਜਿਹੜੇ ਇਹ ਅਹਿਸਾਸ ਕਰਦੇ ਨੇ ਫਿਰ ਉਹ ਪੌੜੀਆਂ ਚੜ੍ਹਦੇ ਵੀ ਨੇ ਅਤੇ ਹਉਮੈ ਵੀ ਨਹੀਂ ਕਰਦੇ, ਉਹ ਕਰਨ ਹਾਰ 'ਤੇ ਛੱਡ ਦਿੰਦੇ ਨੇ। ਜਿਵੇਂ ਪਿਛਲੀ ਪੌੜੀ ਨਾਲ ਆਪਾਂ ਲਿੰਕ ਜੋੜੀਏ, ਜਿਵੇਂ ਪਿਛਲੀ ਪੌੜੀ ਵਿੱਚ ਆਇਆ ਸੀ
ਲਾਸਨ ਲੋਏ ਲੋਏ ਭੰਡਾਰ ਜੋਖ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸਾਚੇ ਕੀ ਸਾਚੀਕਾਰ ਆਦੇਸ਼ ਦਿਸੈ ਆਦੇਸ਼ ਇਹ ਕਰ ਰਿਹਾ ਕਰਾ ਰਿਹਾ ਕਰਨ ਕਰਨ ਪ੍ਰਭ ਏਕ ਹੈ ਐਸੀ ਨਿਮਰਤਾ ਤੇਰੇ ਕੁਛ ਕਰਨ ਤੋਂ ਬਾਅਦ ਵੀ ਹਿਰਦੇ ਵਿੱਚ ਆਈ ਹੋਵੇ ਸਮਝੇ ਮਿਲੇਗਾ ਕਰਮ ਨਾਲ ਨਦਰੀ ਕਰਨ ਨਾਲ ਨਾਨਕ ਨਦਰੀ ਪਾਈ ਹੈ ਇਸੇ ਲਈ ਕਹਿ ਦਿੱਤਾ ਪਰ ਕਹਿਣ ਲੱਗੇ ਕੂੜੀ ਕੂੜੇ ਠੀਸ ਜਿਹੜਾ ਕੂੜ ਅਤੇ ਅਭਿਮਾਨ ਅਤੇ ਹੰਕਾਰ ਅਤੇ ਆਸ ਰੱਖਦਾ ਨਾ ਭਾਵੇਂ ਉਹ ਉਸ ਕੂੜੇ ਅਭਿਮਾਨ ਨਾਲ ਮਾਲਾ ਹੀ ਫੇਰੀ ਜਾਏ ਮਾਲਾ ਹੀ ਫੇਰੀ ਜਾਏ ਕੂੜੇ ਅਭਿਮਾਨ ਨਾਲ ਵੀ ਮਾਲਾ ਫਿਰਦੀਆਂ ਨੇ ਮੈਂ ਇੱਕ ਵਾਰ ਕੀਤੀ ਸੀ ਕਈ ਵਾਰ ਸਾਧ ਨਾਲੋਂ ਚੋਰ ਜਿਹੜਾ ਉੱਚੀ ਉੱਚੀ ਵਾਹਿਗੁਰੂ ਆਖਦੇ ਤਾਂ ਕਿ ਕਿਸੇ ਨੂੰ ਸ਼ੱਕ ਨਾ ਪਵੇ ਮੈਂ ਚੋਰੀ ਕਰਕੇ ਆਇਆ ਗੁਰੂ ਨੇ ਇਸੇ ਲਈ ਬਾਣੀ ਵਿੱਚ ਇੱਕ ਥਾਵੇਂ ਨਹੀਂ ਕਈ ਥਾਵੇਂ ਇਸ ਗੱਲ ਦਾ ਫੈਸਲਾ ਕਰ ਦਿੱਤਾ ਕਹਿਣ ਲੱਗੇ ਸੱਚ ਸੱਚ ਹੈ ਕੂੜ ਕੂੜ ਹੈ ਸਤਿਗੁਰੂ ਕਹਿਣ ਲੱਗੇ ਨਾਨਕ ਨਦਰੀ ਪਾਈ ਹੈ ਨਾਨਕ ਨਦਰੀ ਪਾਈ ਹੈ ਕੂੜੀ ਕੂੜੇ ਠੀਸ ਕੂੜੀ ਕੂੜੇ ਠੀਸ ਇਹ ਤੇਰਾ ਹੈ ਪੱਤ ਪੌੜੀਆਂ ਚੜੀਏ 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 ਹੋਏ ਇੱਕੀਸ ਚੜੀਏ ਹੋਏ ਇੱਕੀਸ ਏ ਤੇਰਾ ਹੈ ਪੱਤ ਪਵੜੀਆਂ ਏ ਤੇਰਾ ਹੈ ਪੱਤ ਪਵੜੀਆਂ ਹੈਨ ਪੌੜੀਆਂ ਅਤੇ ਪੌੜੀਆਂ ਦੇ ਆਪਣੇ ਨਿਯਮ ਹੁੰਦੇ ਨੇ ਹਰ ਇੱਕ ਕਦਮ ਪਹਿਲੇ ਕਦਮ ਤੋਂ ਉੱਚਾ ਉੱਠਦਾ ਹੈ ਤਾਂ ਪੌੜੀਆਂ ਚੜ੍ਹਿਆ ਜਾਂਦਾ ਹੈ ਪਲੇਨ ਰਸਤੇ ਵਿੱਚ ਕਦਮ ਅੱਗੇ ਵੱਧਦੇ ਨੇ ਪਰ ਉੱਚੇ ਨਹੀਂ ਉੱਠਦੇ ਪੌੜੀਆਂ ਇਸ ਗੱਲ ਦਾ ਪ੍ਰਤੀਕ ਨੇ ਕਿ ਹਰ ਇੱਕ ਕਦਮ ਪਹਿਲੇ ਕਦਮ ਨਾਲੋਂ ਉੱਚਾ ਉੱਠਦਾ ਹੈ ਉਹ ਭਲਿਆ ਤੇਰੇ ਆਏ ਜੀਵਨ ਵਿੱਚ ਜੇ ਅੱਗੇ ਨਾਲੋਂ ਅਵਸਥਾ ਉੱਚੀ ਨਾ ਉੱਠੇ ਜੇ ਜੀ ਕੱਲ੍ਹ ਸੀ ਅੱਜ ਉਦੋਂ ਉਚੇਰੀ ਨਾ ਉੱਠੇ ਕੱਲ੍ਹ ਤੂੰ ਜਪਜੀ ਸਾਹਿਬ ਦਾ ਪਾਠ ਕੀਤਾ ਸੀ ਅੱਜ ਵੀ ਕੀਤਾ ਜੇ ਅਵਸਥਾ ਵਿੱਚ ਕੋਈ ਅੰਤਰ ਨਹੀਂ ਆਇਆ ਤਾਂ ਇਹਦਾ ਮਤਲਬ ਤੂੰ ਪੌੜੀਆਂ ਨਹੀਂ ਚੜ੍ਹ ਰਿਹਾ ਸਫ਼ਰ ਜ਼ਰੂਰ ਕਰ ਰਿਹਾ ਪਰ ਪੌੜੀਆਂ ਨਹੀਂ ਚੜ੍ਹ ਰਿਹਾ ਇੱਥੇ ਮਸਲਾ ਹੈ ਪੌੜੀਆਂ ਦਾ ਕਿਉਂਕਿ ਉਹ ਪ੍ਰਭੂ ਜਿਹੜਾ ਉੱਚਾ ਹੈ ਉਹਦੇ ਮੰਦਰ ਤੱਕ ਪਹੁੰਚਣ ਲਈ ਪੌੜੀਆਂ ਦੀ ਲੋੜ ਹੈ ਇਹ ਮਨ ਮੇਰਿਆ ਬਿਨ ਪੌੜੀਆਂ ਮੰਦਰ ਕਿਉਂ ਚੜ੍ਹੇ ਰਾਮ ਬਿਨਾਂ ਪੌੜੀਆਂ ਤੋਂ ਉੱਤੇ ਕਿੱਥੇ ਜਾਵੇਂਗਾ ਉੱਚਾਈ ਛੋ ਹੀ ਨਹੀਂ ਸਕਦਾ ਅਤੇ ਜੇ ਤੇਰੀ ਅਵਸਥਾ ਉੱਚੀ ਨਾ ਉੱਠੇ ਜਿਉਂ ਜੀ ਕੱਲ੍ਹ ਸੀ ਉਹੋ ਜਿਹੀ ਅੱਜ ਰਹੇ ਜਿਉਂ ਜੀ ਪਿਛਲੇ ਸਾਲ ਸੀ ਉਹੋ ਜਿਹੀ ਅਗਲੇ ਸਾਲ ਰਹੇ ਤਾਂ ਇਹਦਾ ਮਤਲਬ ਬੇਸ਼ੱਕ ਤੂੰ ਰੋਜ਼ ਗੁਰਦੁਆਰੇ ਜਾ ਰਹੇ ਹੈ ਪਰ ਸਫ਼ਰ ਪਲੇਨ ਵਿੱਚ ਕਰ ਰਹੇ ਹੈ ਪਲੇਨ ਧਰਤੀ 'ਤੇ ਅਤੇ ਅਜੂ ਪੌੜੀਆਂ ਨਹੀਂ ਚੜ੍ਹਿਆ ਪੌੜੀਆਂ ਜਦੋਂ ਚੜ੍ਹੇਗਾ ਉਦੋਂ ਆਏ ਦਿਨ ਤੇਰੀ ਅਵਸਥਾ ਉੱਚੀ ਉੱਠੇਗੀ ਜਿਹੜੀ ਪ੍ਰਭੂ ਤੱਕ ਪਹੁੰਚਾਏਗੀ ਇਹਨਾਂ ਸ਼ਬਦਾਂ ਨਾਲ ਖਿਮਾਂ ਦਾ ਜਾ ਚਿੱਖਾਂ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ